भक्त कबीरन केत सधाए, बन बन जारा केत चलाए। नाम देव को छाप रिसायो, भगत बस गद दिखायो। भगत कबीर नकेत सधाए, वाहिगुरु जी का खालसा, वाहिगुरु जी की फतेह। परम सत्कार योग गुरु साहिब जी दे साजी निवाजे सतगुरु जी की बख्शिश का सदका पा करके गुरु नानक के ग्यारहवें स्वरूप श्री गुरु ग्रंथ साहब जी पावन हुई सतसंग के सोने सजे हुए दीवान पहुंचे हो। नित दे बने हुए नियम अनुसार रागी सिंह साहबाना तो श्री गुरु गोबिंद सिंह साहब सच्चे पातशाह जी श्री दसम ग्रंथ की बाणी का बहुत सुंदर ढंग के नाल बड़े रसमई रसना दे विचों रागी सिंह साहबाना ने कलगीधर पातशाह की बाणी गायन की है। वीर असी बाणी है दसम पदा भगवत की भक्का करी बनाए अल वासना नाहे प्रभ धरी जुग बैठा। महाराज साहब ने वीर रस की बाणी खालसे विच सूरमे पैदा करने वास्ते ये बाणी सतगुरु ने रची उहदा कीर्तन सरवण कीता है। बाकी श्री गुरु अर्जन देव जी महाराज का जो तार धारण का दिवस पंथ ने मनाया है भावें देसी संबंध के अनुसार वह तारीखा कोई भी बनती है पंथ के फैसले के अनुसार जो दिहाड़ा मनाया और मना रहे हैं ये सारिया संगतां नूं भाई सतगुरु जी के पावन अता अवतार धारण दियां लख लख बधाइया हो सारिया परमेश्वर के अपने स्वरूप अनुसार है। पर भट्टा ने श्री गुरु अर्जन देव जी महाराज ने तो प्रतख रूप से कहता गुर अर्जन प्रतख है। जे किसी ने परमेश्वर प्रतख रूप च वेखना तो गुरु अर्जन देव जी और इतों तक भट्टा ने कहा जब लाओ नहीं भाग लीलार होंगे जिनी देर तक मथे दे भाग नहीं सी जागे तो उदो भरम से फिरते बहुत बड़ी दूर जगह ठोकरा खाते फिरे कल कोर समुंदर में गूढ़त से कहू मेटा नहीं रे पुष्कर तत् विचार यह वखरा जग तारण को अवतार बनायो जप्यो दिन अर्जन देव गुरु फिर संकट जोन कर बनायो। गुरु अर्जन देव जी महाराज का एडा बड़ा प्रताप है कि वह गर्भ जोन बच्च नहीं आएगा जो गुरु अर्जन देव जी का जस अंत न पाव देव स्वयं इंद्र महाशिव जो करे तुम वेद ग्रंथ विचार रहे हो हर जाप न छाड़ो एक करी मथुरा जन को प्रभ दीन दयाल है संगत श्रेष्ठ निहार करी रामदास गुरु जग तारण को गुरजोत अर्जुन है। ओ गुरु अर्जन देव जी सच्चे पातशाह उन्होंने इतिहास के जिक्र चल रहा है तो गुरु कृपा करे जिस दिन महान समागम श्री गुरु ग्रंथ साहब जी की कथा का संपूर्णता का होया है उस दिन भी आप जी ने संखेप न सारा सुनिया श्री गुरु रामदास महाराज साहब जी के घर में बीबी भानी जी की कुख तो श्री गुरु अर्जन देव जी महाराज जिन्हों का अवतरण होया और नानी गुरु ने श्री गुरु अर्जन देव जी महाराज को
ਬਚਪਨ ਦੇ ਵਿੱਚ ਹੀ ਵਰ ਦਿੱਤੇ ਸੀ। ਜਿਸ ਵੇਲੇ ਸਮਾਧੀ ਚ ਬੈਠਿਆਂ ਦੀ ਸਮਾਧੀ ਲਾ ਦਿੱਤੀ ਸੀ, ਬੱਚਿਆਂ ਦੀ ਤਰ੍ਹਾਂ ਹਰਕਤ ਕਰਦੇ ਹੋਏ ਪਲੰਘਾ ਲਾ ਦਿੱਤਾ। ਗੁਰੂ ਸਾਹਿਬ ਜੀ ਨੇ ਅਚਾਨਕ ਹੀ ਵਚਨ ਕੀਤਾ, ਕਿਹੜਾ ਪ੍ਰਗਟਿਆ ਪੁਰਖ ਹੁੰਦਾ, ਕੈਸਾ ਅਵਤਾਰੀ ਪੁਰਖ ਪ੍ਰਗਟ ਹੋਇਆ ਜੇ ਮੰਜੀ ਹਿਲਾਈ ਸਕਦੀ, ਮੇਰੀ ਮੰਜੀ ਹਿਲਾ ਦਿੱਤੀ, ਕੌਣ ਆ ਵੀ ਤੂੰ ਬਲਵਾਨ। ਬੀਬੀ ਭਾਨੀ ਦੌੜ ਕੇ ਆਏ, ਕਹਿਣ ਲੱਗੀ ਪਿਤਾ ਜੀ ਖਿਮਾ ਕਰਨਾ ਮੇਰੀ ਗਲਤੀ ਦੇ ਕਾਰਨ, ਤੇ ਆਪ ਜੀ ਆਨੰਦ ਵਿੱਚ ਲੀਨ ਸੀ, ਮੈਂ ਧਿਆਨ ਨਹੀਂ ਕੀਤਾ ਤੁਹਾਡਾ ਦੁੱਧ ਰੱਖ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ ਬੀਬਾ ਤੇ ਹੁਣ ਤੋਂ ਵਿਚਕਾਰ ਨਹੀਂ ਆਉਣਾ ਨਾਨੇ ਦੁੱਧ ਦੇ, ਇਹਨੂੰ ਆਪਣੀ ਆਨੰਦ ਲੈਣ ਦੇ ਇਹਦਾ ਹੱਕ ਹੈ। ਜਿਵੇਂ ਬੱਚੇ ਦੇ ਨਾਲ ਸਿਆਣੇ ਗੱਲਾਂ ਕਰਦੇ ਆ, ਬੱਚੇ ਨੂੰ ਸਮਝ ਆਵੇ ਨਾ ਆਵੇ, ਮਹਾਰਾਜ ਕਹਿੰਦੇ ਕੀ ਗੱਲ ਹੋਵੇ। ਮਹਾਰਾਜ ਸਾਹਿਬ ਨੇ ਪੈਰ ਉਠਾਇਆ ਆਸਣ ਤੇ ਚੜ੍ਹਨ ਵਾਸਤੇ, ਗੁਰੂ ਸਾਹਿਬ ਕਹਿੰਦੇ ਇੰਨਾ ਕਾਲਾ ਕਿਉਂ ਪੈਣਾ, ਤੂੰ ਹੁਣੇ ਗੱਦੀ ਚੋਣ ਹੈ, ਪਤਾ ਤੇਰਾ ਬਾਪ ਕਿੰਨੀ ਸੇਵਾ ਕਰ ਰਿਹਾ ਮੇਰੀ, ਮੈਂ ਉਹਦਾ ਕਰਜ਼ਾ ਲਾਉਣਾ ਹੈ, ਇਸ ਕਰਕੇ ਮੈਂ ਗੱਦੀ ਉਹਨੂੰ ਦਿਆਂਗਾ, ਪਹਿਲਾਂ ਤੂੰ ਆਪਣੇ ਪਿਤਾ ਤੋਂ ਲਈ ਲੈ। ਬੀਬੀ ਭਾਨੀ ਖੜੇ ਹੀ ਅੱਖਾਂ ਵਿੱਚ ਪਾਣੀ ਆ ਗਿਆ, ਕਹਿਣ ਲੱਗੇ ਸੱਚੀ ਪਾਤਸ਼ਾਹ ਜਿਹਦੇ ਪਤੀ ਨੂੰ ਵੀ ਗੁਰੂ ਬਣਾਉਣ ਵਾਲੇ ਹੋ, ਪਿਤਾ ਜੀ ਮੈਂ ਕਿੱਡੇ ਭਾਗਾਂ ਵਾਲੀ ਹਾਂ, ਮੇਰਾ ਪਿਤਾ ਗੁਰੂ ਜਗਤ ਦਾ ਔਰ ਮੇਰਾ ਪਤੀ ਜਗਤ ਦਾ ਗੁਰੂ ਬਣਨ ਵਾਲਾ, ਤੇ ਫਿਰ ਮੇਰਾ ਪੁੱਤਰ ਵੀ ਅੱਗੇ ਪੁਰਤਾ ਗੱਦੀ ਦਾ ਮਾਲਕ ਹੋਏਗਾ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਚੁੱਕਣ ਵਾਸਤੇ ਹੱਠ ਹੇਠਾਂ ਕੀਤੇ। ਸਤਿਗੁਰਾਂ ਦਾ ਬਹੁਤ ਬਿਰਧ ਸਰੀਰ ਹੋਇਆ, ਤੇ ਗੁਰੂ ਅਰਜਨ ਦੇਵ ਜੀ ਆਪਣੇ ਦੋਨਾਂ ਭਰਾਵਾਂ ਤੋਂ ਸਰੀਰ ਕਰਕੇ ਭਾਰੀ ਸਨ ਬਚਪਨ ਦੇ ਵਿੱਚ, ਉਠਾਉਣ ਲੱਗੇ ਭਾਰੀ ਪਣ ਮਹਿਸੂਸ ਹੋਇਆ। ਗੁਰੂ ਨੇ ਦੂਸਰਾ ਵਚਨ ਕਰ ਦਿੱਤਾ, ਕਹਿੰਦੇ ਬੀਬਾ ਇਹ ਤੇਰਾ ਪੁੱਤਰ ਭਾਰੀ ਗੁਰੂ ਹੋਏਗਾ। ਦੂਜਾ ਵਚਨ, ਤੇ ਗੋਦ ਵਿੱਚ ਲੈ ਕੇ ਕਹਿ ਦਿੱਤਾ, ਦੋਹੇ ਥਾ ਬਾਣੀ ਕਵੋ ਹੇ ਥਾ, ਤੂੰ ਬਾਣੀ ਦਾ ਜਹਾਜ਼ ਹੈ, ਵੱਧ ਤੇ ਵੱਧ। ਬਹੁਤ ਅਨੰਤ ਹੋਏ ਬੀਬੀ ਭਾਨੀ, ਕਹਿਣ ਲੱਗੀ ਬੇਟਾ, ਗੁਰੂ ਸਾਹਿਬ ਕਹਿਣ ਲੱਗੇ ਆਪਣੀ ਪੁੱਤਰੀ ਨੂੰ, ਕਹਿੰਦੇ ਇਹ ਤੱਤੀਆਂ ਤਵੀਆਂ ਤੇ ਵੀ ਰੋਲਣ ਵਾਲਾ ਸੀ, ਬਹੁਤ ਵਰ ਪ੍ਰਾਪਤ ਨਾਨਕੇ ਘਰ ਵਿੱਚ ਰਹਿੰਦੇ ਹਾਂ ਸਤਿਗੁਰੂ ਜੀ ਨੂੰ, ਬੀਬੀ ਭਾਨੀ ਦੀ ਮਹਾਨ ਘਟਨਾ ਸੀ। ਉਹਨਾਂ ਦਾ ਦਿਹਾੜੇ ਦੀ ਬਾਤ ਵੀ ਹੈ, ਉਹ ਟ੍ਰੈਡੀਸ਼ਨ ਤੁਹਾਨੂੰ ਸਾਰੇ ਤਾਰੀਖਾਂ ਵੇਰਵੇ ਨਾਲ ਦੱਸਣ ਵਾਲੇ ਹੈ। ਇਹ ਦੋ ਤਿੰਨ ਗੱਲਾਂ ਵਿਚਾਰਾਂ ਇਕੱਠੀਆਂ ਹੋ ਗਈਆਂ, ਅਧਿਆਪ ਵੀ ਪੂਰਾ ਕਰਨਾ ਹੈ, ਸ਼ਬਦ ਵੀ ਗੁਰਬਾਣੀ ਦਾ ਅੱਗੇ ਆ ਰਿਹਾ, ਸੰਤਾਂ ਦੇ ਕਾਰਜ ਆਪ ਹੋਇਆ, ਔਰ ਅੰਮ੍ਰਿਤ ਸੰਚਾਰ ਬਾਰੇ ਵੀ ਬਾਤ ਹੈ। ਫਿਰ ਹਰ ਬੁੱਧਵਾਰ ਨੂੰ ਕੁਝ ਨਾ ਕੁਝ ਭਿਆਨਕ ਬਿਮਾਰੀ ਜਿਹੜੀ ਕੈਂਸਰ ਦੀ ਹੈ, ਇਹਦੇ ਬਾਰੇ ਜਿਨ੍ਹਾਂ ਕੁ ਵੈਦਾਂ ਦੇ ਕੋਲੋਂ ਸਿਆਣਿਆਂ ਦੇ ਕੋਲੋਂ ਜਾਣਕਾਰੀ ਮਿਲੀ ਹੈ, ਜਾਣ ਭਵ ਕੀਤਾ ਹੈ, ਉਹਦੇ ਲਈ ਵੀ ਕੁਛ ਨਾ ਕੁਛ ਬਚਨ ਬੁੱਧਵਾਰ ਨੂੰ ਹੁੰਦੇ ਹੈ ਸਮਾਰਕ। ਆਓ ਗੁਰੂ ਕਿਰਪਾ ਕਰੇ, ਪਹਿਲਾਂ ਆਪਾਂ ਅਧਿਆਪ ਰੱਖੀ, ਉਸ ਤੋਂ ਬਾਅਦ ਸਾਡੀਆਂ ਵਿਚਾਰਾਂ ਗੁਰੂ ਕਿਰਪਾ ਕਰਕੇ ਕਰਵਾ ਲਏ। ਇਹ ਬੇਨਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਨੂੰ, ਆਓ ਮਨ ਵਿਰਤੀਆਂ ਇਕਾਗਰ ਕਰੋ। ਗਰੀਬ ਬਾਦ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਹੋਏ ਹੈ। ਜਿਸ ਦਿਨ ਇਹ ਘਟਨਾ ਘਟਦੀ ਹੈ ਜਿਹੜੀ ਕੱਲ ਆਦਿ ਨੇ ਥੋੜ੍ਹੀ ਜਿਹੀ ਸੁਣੀ ਸੀ, ਕੁਛ ਐਸੇ ਸਰੋਤ ਮਿਲਦੇ ਹੈ ਕਿ ਜਿੱਥੇ ਹਰਿਮੰਦਰ ਸਾਹਿਬ ਦੀ ਰਚਨਾ ਹੋਣੀ ਸੀ, ਖਾਸ ਕਰਕੇ ਹਰਿਮੰਦਰ ਸਾਹਿਬ ਤੋਂ ਪੂਰਬ ਵਾਲੇ ਪਾਸੇ ਨੂੰ ਜਿੱਥੇ ਹੁਣ ਹਰ ਕੀ ਪੌੜੀ ਕਿਹਾ ਜਾਂਦਾ, ਉਸ ਥਾਂ ਤੇ ਸਿੱਖ ਜਦੋਂ ਧਰਤੀ ਖੋਦ ਰਿਹਾ ਹੈ, ਰੋੜਾਂ ਦਾ ਐਸਾ ਕੜ ਆ ਗਿਆ ਜਿੱਥੇ ਕਈਆਂ ਤੇ ਗਿਣਤੀਆਂ ਵੀ ਕੰਮ ਕਰਨਾ ਜਵਾਬ ਦੇ ਗਈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ
ਦੇ ਕੋਲ ਜਾ ਕੇ ਸਿੱਖਾਂ ਨੇ ਬੇਨਤੀ ਕੀਤੀ, ਦਾਤਾਰ ਬੇਵੱਸ ਹੋ ਗਈ, ਰੋਡਾਂ ਦਾ ਘਾਟ ਨਹੀਂ ਪੜਿਆ। ਮਹਾਰਾਜ ਕਹਿੰਦੇ ਗੁਰਮੁਖੋ ਹੁਣ ਸ਼ਾਮ ਹੋ ਗਈ ਹੈ ਤੇ ਕੱਲ ਨੂੰ ਦੀਵਾਨ ਦੀ ਅੰਮ੍ਰਿਤ ਵੇਲੇ ਦੀਵਾਨ ਸਜੇਗਾ, ਦੀਵਾਨ ਦੀ ਸਮਾਪਤੀ ਤੋਂ ਬਾਅਦ ਫਿਰ ਇਹ ਸੇਵਾ ਦੇ ਵਿੱਚ ਉਪਸਥਿਤ ਹੋਏ। ਰਾਤੀ ਸਾਡੇ ਆਰਾਮ ਕੀਤਾ, ਸਵੇਰ ਹੋਏ ਤੇ ਅਜੇ ਦੀਵਾਨ ਸਜਿਆ ਹੋਇਆ। ਸਜੇ ਦੀਵਾਨ ਚ ਗੁਰੂ ਅਰਜਨ ਦੇਵ ਜੀ ਉਸ ਨਿਰੰਕਾਰ ਵਾਹਿਗੁਰੂ ਦੀ ਸਿਫਤ ਸਲਾਹ ਕਰ ਰਹੇ ਹੈ। ਇਹ ਥੋੜਾ ਜਿਹਾ ਫੁਰਨਾ ਹੋਇਆ ਵੀ ਰੋਡਾਂ ਦਾ ਕੜ ਜਿਹੜਾ ਹੈ ਤੇ ਸਿੱਖਾਂ ਨੇ ਬੇਬਸੀ ਜ਼ਾਹਰ ਕੀਤੀ ਹੈ, ਜਿਸ ਦਾ ਕੰਮ ਹੈ ਉਹਨੇ ਆਪ ਹੀ ਕਰਾ ਲੈਣਾ, ਕਿਸੇ ਸਿੱਖਾਂ ਵਿੱਚ ਨਹੀਂ ਕਰ ਲੈਣੀ, ਜਿਵੇਂ ਮਰਜ਼ੀ ਹੋਵੇ। ਤੇ ਉੱਧਰ ਪਰਮੇਸ਼ਰ ਨੇ ਆਪ ਨਿਰੰਕਾਰ ਨੇ ਤੇ ਜਿਸ ਦੇ ਨਾਲ ਦੇਵਤੇ ਵੀ ਆ ਗਏ, ਕਮਰ ਕਸਾ ਕੀਤਾ, ਕਦ ਆਪ ਜੀ ਨੇ ਸੁਣਿਆ, ਲੱਕ ਬੰਨਿਆ, ਹੱਥ ਵਿੱਚ ਕਹੀ ਪੜੀ ਤੇ ਉੱਥੇ ਜਿਸ ਥਾਂ ਤੇ ਅੱਜ ਵੀ ਉਸੇ ਯਾਦ ਵਿੱਚ ਉਹਦਾ ਨਾਮ ਹੀ ਹਰ ਕੀ ਪੌੜੀ ਹਰ ਪਰਮੇਸ਼ਰ ਲਿਖਿਆ ਜਾਂਦਾ, ਉੱਥੇ ਚੂੜਾ ਲਿਆ ਜਾਂਦਾ ਤੇ ਉਸ ਥਾਂ ਤੇ ਜਦੋਂ ਪਰਮੇਸ਼ਰ ਨੇ ਆਪਣੇ ਹੱਥ ਵਿੱਚ ਕਹੀ ਫੜੀ ਹੈ, ਉਦੋਂ ਸ਼ੰਕਰ ਜੀ ਵੀ ਹੱਥ ਜੋੜ ਕੇ ਦੇਹ ਬਦਲ ਕੇ ਆ ਕੇ ਹਾਜ਼ਰ ਹੋ ਕੇ ਕਹਿਣ ਲੱਗੇ, ਗਰੀਬ ਨਿਵਾਜ਼ ਜਿੱਥੇ ਤੁਸੀਂ ਆਪ ਮਜ਼ਦੂਰ ਦਾ ਇੱਕ ਸੇਵਕ ਦਾ ਰੂਪ ਧਾਰਨ ਕਰਕੇ ਸੇਵਾ 'ਚ ਉਪਸਥਿਤ ਹੋ ਗਏ ਹੋ, ਤਾਂ ਸੇਵਕਾਂ ਨੂੰ ਕਿਉਂ ਨਹੀਂ ਯਾਦ ਕੀਤਾ, ਨੰਗੇ ਹਾਜ਼ਰ ਹਾਂ। ਭਗਵਾਨ ਜੀ ਕਹਿਣ ਲੱਗੇ ਠੀਕ ਹੈ ਤੇ ਮੈਂ ਇਸ ਕੜ ਨੂੰ ਪੁੱਟਦਾ, ਤੁਸੀਂ ਟੋਕਰੀਆਂ ਭਰੋ। ਬ੍ਰਹਮਾ ਜੀ ਕਹਿਣ ਲੱਗੇ ਜੀ ਮੈਨੂੰ ਸੇਵਾ ਬਖਸ਼ੋ, ਮੈਂ ਵੀ ਤਾਂ ਕੂਲ ਕਰਾਂ। ਕਹਿੰਦੇ ਤੁਸੀਂ ਟੋਕਰੀਆਂ ਢੋ, ਐਸਾ ਲਿਖਿਆ ਹੋਇਆ ਜੀ। ਤੇ ਹੋਰ ਸਾਰੇ ਦੇਵਤੇ ਬੇਨਤੀਆਂ ਕਰਦੇ, ਉਹ ਕਹਿੰਦੇ ਵੀ ਦੇਖੋ ਇੱਛਾ ਪੂਰੀਆਂ ਕਰਨ ਵਾਸਤੇ, ਬੇਨਤੀਆਂ ਕਰਨ ਵਾਸਤੇ ਉਹ ਹੋਰ ਬੜੇ ਸਮੇਂ ਨੇ, ਇੱਥੇ ਸਤਨਾਮ ਵਾਹਿਗੁਰੂ ਦਾ ਜਾਪ ਹੀ ਕਰਨਾ, ਕੁਛ ਨਹੀਂ ਕਰਨਾ। ਉਹ ਆਪਣੀ ਆਪਣੀ ਬੇਨਤੀ ਕਰਨ ਲੱਗੇ, ਜਿਵੇਂ ਕੋਈ ਮੁੱਖ ਮੰਤਰੀ ਪ੍ਰਧਾਨ ਮੰਤਰੀ ਕਿਸੇ ਇਲਾਕੇ 'ਚ ਆ ਜਾਏ, ਕੰਮਾਂ ਵਾਲੇ ਬੰਦੇ ਵੀ ਨੇੜੇ ਹੋ ਕੇ ਕਹਿੰਦੇ ਚੱਲ ਆ ਵੀ ਕੰਮ ਕਰਵਾ ਲਈਏ। ਸਿੱਖਾਂ ਦੇ ਲੋਕ ਕਹਿੰਦੇ ਨਹੀਂ, ਜਿਸ ਵਾਤਾਵਰਨ 'ਚ ਇੱਥੇ ਕੋਈ ਗੱਲ ਨਹੀਂ ਹੋਏਗੀ, ਸਤਨਾਮ ਵਾਹਿਗੁਰੂ ਦਾ ਜਾਪ ਹੀ ਕਰਨਾ। ਪਰਮੇਸ਼ਰ ਜੀ ਨੇ ਆਪ ਹੀ ਜਾਪ ਉਚਾਰਨ ਕੀਤਾ ਤੇ ਦੇਵਤੇ ਟੋਕਰੀਆਂ ਢੋ ਰਹੇ ਤੇ ਗੁਰੂ ਅਰਜਨ ਦੇਵ ਜੀ ਕੀਰਤਨ ਕਰ ਰਹੇ। ਮਹਾਰਾਜ ਸਾਹਿਬ ਦੇ ਕੋਲ ਜਾ ਕੇ ਸਿੱਖਾਂ ਨੇ ਕਿਹਾ ਸੱਚੇ ਪਾਤਸ਼ਾਹ, ਸਿੱਖ ਤਾਂ ਜੇ ਦੀਵਾਨ ਵਿੱਚ ਬੈਠੇ ਹੈ, ਸੰਗਤ ਪਤਾ ਨਹੀਂ ਕਿਹੜੇ ਇਲਾਕੇ ਦੀ ਆ ਗਈ ਹੈ। ਮਹਾਰਾਜ ਕਹਿੰਦੇ ਪਤਾ ਕਰਕੇ ਪਹੁੰਚੇ, ਭਾਈ ਕਿੱਥੋਂ ਆਏ ਹੋ? ਸਤਨਾਮ ਵਾਹਿਗੁਰੂ। ਜਿਹਨੂੰ ਪੁੱਛਦੇ ਭਾਈ ਕਿੱਥੋਂ ਆਇਆ, ਸਤਨਾਮ ਵਾਹਿਗੁਰੂ ਕਹਿ ਕੇ ਅੱਗੇ ਲੱਗ ਜਾਂਦਾ, ਬੋਲਦੇ ਹੀ ਕੋਈ। ਇੱਕ ਦੇਖਿਆ ਸਭ ਤੋਂ ਪ੍ਰਤਾਪੀ ਭਾਗਸ਼ਾਲੀ, ਉਹ ਚਿਹਰਾ ਦਰਸ਼ਨ ਕਰਕੇ ਸਿਰ ਕੰਧਨ ਦਾ ਤੋਏ ਵਾਪਸ ਆਏ, ਗਰੀਬ ਨਿਵਾਜ਼ ਸਾਡੇ ਸਮਝ ਤੋਂ ਬਾਹਰ ਹੈ ਤੇ ਰੋਡਾਂ ਦਾ ਕੱਟ ਟੁੱਟ ਚੁੱਕਾ, ਜਿਹੜਾ ਕੱਲ ਵਿਚਕਾਰ ਛੱਡਿਆ ਸੀ ਤੇ ਦੱਸਦਾ ਹੀ ਕੋਈ ਨਹੀਂ ਵੀ ਅਸੀਂ ਕਿੱਥੋਂ ਆਏ। ਮਹਾਰਾਜ ਸਾਹਿਬ ਜੀ ਨੇ ਫਿਰ ਅੰਤਰ ਧਿਆਨ ਹੋ ਕਰਕੇ ਦੋ ਦੋ ਅੱਖਾਂ ਸਾਰਿਆਂ ਦੇ ਤੇ ਤਿੰਨ ਅੱਖਾਂ ਦੇ ਦੀਵਾਨ ਦੇ ਮੰਨੀਆਂ, ਦੋ ਦੋ ਲੋਚਨ ਸਰਜਨ ਤ੍ਰੈ ਲੋਚਨ ਬਲਵਾਨੰਦ ਸਭ ਤੋਂ ਦਰਬਾਰਮਾ ਗਿਆਨੀ ਇਹਨਾਂ ਦੇ ਲੋਚਨ। ਬ੍ਰਹਮ ਗਿਆਨੀ ਦੀਆਂ ਅੱਖਾਂ ਨੂੰ ਕੋਈ ਗਿਣ ਨਹੀਂ ਸਕਦਾ ਕਿੰਨੀਆਂ, ਦਿਵ ਨੇਤਰ ਕਹਿੰਦੇ ਉਹਨਾਂ ਨੂੰ, ਦਿਵ ਦ੍ਰਿਸ਼ਟੀ, ਦੀਰਘ ਦ੍ਰਿਸ਼ਟੀ। ਜਦੋਂ ਦੇਖਿਆ ਮਹਾਰਾਜ ਸਾਹਿਬ ਕਹਿਣਗੇ ਅੱਛਾ ਪਰਮੇਸ਼ਰ ਜੀ ਆਪ ਆ ਗਏ ਤੁਸੀਂ, ਉੱਥੇ ਫਿਰ ਇਹ ਸ਼ਬਦ ਅਗਲਾ ਜਿਹੜਾ ਆਏਗਾ ਅੱਜ ਦੇ ਇਸ ਅਧਿਆਇ ਦੀ ਸਮਾਪਤੀ ਦਾ, ਸੰਤਾਂ ਦੇ ਕਾਰਜ ਆਪ ਹੋ ਗਏ, ਹਰ ਕੰਮ ਕਰਾਵਣ ਆਇਆ ਰਾਮ। ਇਹ ਜਿਹੜੇ ਵੀਰ ਉਥਾਨਕਾ ਦਾ ਵਿਰੋਧ ਕਰਦੇ ਹੈ ਕਿ ਉਥਾਨਕਾ ਹੋਣੀ ਨਹੀਂ ਚਾਹੀਦੀ, ਤੇ ਉਹਨਾਂ ਨੂੰ ਇਹੋ ਜਿਹੇ ਸ਼ਬਦ ਧਿਆਨ ਨਾਲ ਸੁਣ ਲੈਣੇ ਚਾਹੀਦੇ ਨੇ ਕਿ ਇਹਨੂੰ ਉਥਾਨਕਾ ਨੂੰ ਕਿਵੇਂ ਤੁਸੀਂ ਅਲੱਗ ਕਰ ਦਿਓਗੇ, ਜਿੱਥੇ ਸ਼ਬਦ ਵਿਚਾਰਨ ਕੀਤਾ ਹੈ ਤੇ ਫਿਰ ਸਾਰੇ ਸ਼ਬਦ 'ਚ ਉਹੀ ਭਾਵ ਆ ਰਿਹਾ ਜੋ ਇਤਿਹਾਸ ਦੇ ਪੰਨਿਆਂ 'ਤੇ ਹੈ। ਗੁਰੂ ਕਿਰਪਾ ਕਰੇ
ਤੇ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਇਹ ਕੋਈ ਨਵੀਂ ਬਾਤ ਨਹੀਂ ਹੈ, ਐਸਾ ਤਾਂ ਭਗਤ ਕਬੀਰ ਦੇ ਜੀਵਨ ਵਿੱਚ ਵੀ ਹੋਇਆ ਹੈ। ਉਹਨਾਂ ਭਗਤਾਂ ਦੇ ਹੁਣ ਨਾਮ ਲੈਣ ਲੱਗੇ ਹਨ, ਸੁਣਨਾ ਕਰੋ ਜੀ। ਸ੍ਰੀ ਵਾਹਿਗੁਰੂ ਜੀ, ਭਗਤ ਕਬੀਰ ਨਿਕੇਤ ਸਦਾਏ। ਹੇ ਮੇਰੇ ਪਰਮੇਸ਼ਰ, ਸਮਾਂ ਆਇਆ ਸੀ ਜਦੋਂ ਈਰਖਾ ਕੀਤੀ ਸੀ ਬ੍ਰਾਹਮਣਾਂ ਨੇ, ਤੇ ਇੱਕ ਜੁਲਾਹੇ ਦਾ, ਜਿਹਨੂੰ ਲੋਕ ਕੰਮੀ ਕਹਿੰਦੇ ਸੀ, ਜਿਹਨੂੰ ਲੋਕ ਸ਼ੂਦਰ ਕਹਿੰਦੇ ਸੀ, ਅੱਜ ਉਹਦੀ ਪੂਜਾ ਸਾਰਿਆਂ ਬ੍ਰਾਹਮਣਾਂ ਤੋਂ ਵੱਡੀ ਹੋ ਰਹੀ ਹੈ। ਕਿਸ ਤਰੀਕੇ ਦੇ ਨਾਲ ਦਵੈਸ ਜਿਹੜੀ ਹੈ ਈਰਖਾ, ਈਰਖਾ ਨੂੰ ਪੁਰਸ਼ ਇਹ ਸਮਝਦਾ ਹੁੰਦਾ ਹੈ ਵੀ ਜੇ ਮੈਂ ਕਿਸੇ ਤਰੀਕੇ ਨਾਲ ਅਪਮਾਨ ਕਰਦੇ ਹਾਂ ਤੇ ਲੋਕਾਂ ਦੇ ਵਿੱਚ ਇਹ ਬਾਤ ਚਲੀ ਜਾਏ, ਪਰ ਨਹੀਂ, ਇਸ ਅਪਮਾਨ ਵਿੱਚ ਵੀ ਭਗਤਾਂ ਨੂੰ ਉਹੀ ਆਨੰਦ ਬਣਿਆ ਰਹਿੰਦਾ, ਉਹ ਆਨੰਦਿਤ ਹੀ ਰਹਿੰਦੇ ਤੇ ਚਿੱਠੀਆਂ ਪਾ ਦਿੱਤੀਆਂ ਸਾਰਿਆਂ ਨੂੰ, ਸੰਨਿਆਸੀਆਂ, ਵਿਰਾਗੀਆਂ, ਉਦਾਸੀਆਂ, ਸਾਰੇ ਆ ਜਾਓ ਜੀ, ਕਬੀਰ ਦੇ ਘਰ ਬਹੁਤ ਵੱਡਾ ਭੁਲਾਵਾ ਹੈ। ਤੇ ਕਬੀਰ ਸਾਹਿਬ ਨੂੰ ਕੋਈ ਪਤਾ ਵੀ ਨਹੀਂ, ਤੇ ਦੇਖਦੇ ਹੈ ਦੋ ਚਾਰ ਮਹਾਤਮਾ ਆਏ, ਮੰਡਲੀ ਆ ਗਈ, ਕਹਿਣ ਲੱਗੇ ਸੰਤੋ ਅੱਜ ਤਾਂ ਬੜੀ ਕਿਰਪਾ ਕਰ ਰਹੇ ਹੋ, ਅੱਗੇ ਕਦੇ ਦਰਸ਼ਨ ਨਹੀਂ ਹੁੰਦੇ, ਅੱਜ ਤਾਂ ਮੰਡਲੀਆਂ ਦੀਆਂ ਮੰਡਲੀਆਂ ਸੰਤਾਂ ਦੀ ਆ ਰਹੀਆਂ। ਕਹਿੰਦੇ ਕਬੀਰ ਜੀ, ਇਹ ਕਿਆ ਵਚਨ ਕਰ ਰਹੇ ਹੋ ਤੁਸੀਂ? ਸੱਦਿਆ ਸਾਨੂੰ, ਤੁਹਾਡੇ ਘਰ ਬਹੁਤ ਵੱਡਾ ਭੰਡਾਰਾ ਹੋਣ ਵਾਲਾ ਹੈ, ਤੇ ਅੱਜ ਚਿੱਠੀ ਆਇਆ ਸੀ ਉਹਦੇ 'ਚ ਆਏ, ਨਿਮੰਤਰਣ ਦਿੱਤਾ ਤੁਸੀਂ? ਕਬੀਰ ਜੀ ਨੇ ਦੇਖਿਆ ਵੀ ਇਹ ਬ੍ਰਾਹਮਣਾਂ ਨੇ ਮੇਰਾ ਨਾਂ ਲੈ ਕੇ ਚਿੱਠੀਆਂ ਲਿਖ ਦਿੱਤੀਆਂ, ਇਹ ਕੋਈ ਨਕਲੀ ਲਿਖਤਾਂ ਅੱਜ ਥੋੜ੍ਹੀ ਹੋਣ ਲੱਗੀਆਂ, ਇਹ ਤਾਂ ਬਹੁਤ ਸਮੇਂ 'ਚ ਹੁੰਦੀਆਂ ਆ ਰਹੀਆਂ। ਕਬੀਰ ਸਾਹਿਬ ਨੇ ਕਿਹਾ ਵੀ ਹੁਣ ਇੱਜ਼ਤ ਉਹਦੀ, ਬੇਇੱਜ਼ਤੀ ਉਹਦੀ, ਮੈਂ ਤਾਂ ਉਹਨੂੰ ਸਮਰਪਿਤ ਹਾਂ, ਵੀ ਆਪਾਂ ਹੁਣ ਇਹ ਕਾਹਨੂੰ ਝੰਝਟ 'ਚ ਪੈਣਾ, ਸੰਤਾਂ ਨੂੰ ਕੌਣ ਜਵਾਬ ਦਊ? ਇਕੱਲਿਆਂ ਇਕੱਲੇ ਨੂੰ ਮਲਕ ਦੇ ਕੇ ਕਹਿੰਦੇ ਲੋਹੇ ਤੇ ਤੂੰ ਵੀ ਖਿਸਕ, ਗੁਆਂਢੀਆਂ ਦੇ ਜਾਵੜ ਤੇ ਮੈਂ ਤਾਂ ਚੱਲਿਆ ਵਾਂ, ਗੜਬੜ ਹੋ ਗਈ ਹੈ। ਕਹੋ ਕਬੀਰ ਅੱਖਰ ਦੋਏ ਭਾਕ, ਹੋਏਗਾ ਖਸਮ ਤਾਂ ਲਏਗਾ ਰਾਖ। ਚਾਹ ਕੇ ਆਪਣਾ ਇੱਕ ਰਸਤੇ ਦੇ ਵਿਚਕਾਰ ਇੱਕ ਟੋਆ ਜਿਹਾ ਸੀ, ਉੱਥੇ ਉਹਦੇ ਝਾੜ ਸ਼ਿਸ਼ਰੇ ਦੇ ਉਹਦੇ ਬਹਿ ਕੇ ਆਪਣੇ ਸਮਾਧੀ ਦੇ ਵਿੱਚ ਮੈਂ ਪਰਮੇਸ਼ੁਰ ਦਾ ਜਾਪ ਸ਼ੁਰੂ ਕਰ ਦਿੱਤਾ, ਟਿਕਾਣਾ ਬਣਿਆ ਹੀ ਸੀ ਸਿਮਰਨ ਦਾ। ਤੇ ਉੱਧਰ ਭਗਵਾਨ ਜੀ ਨੇ ਦੇਖਿਆ ਵੀ ਜੇ ਮੇਰੇ ਭਗਤ ਦੀ ਬੇਇੱਜ਼ਤੀ ਹੋ ਗਈ ਤਾਂ ਮੇਰੀ ਹੈ। ਉਸੇ ਵੇਲੇ ਕਬੀਰ ਦਾ ਰੂਪ ਧਾਰਨ ਕੀਤਾ, ਲਕਸ਼ਮੀ ਨੂੰ ਕਿਹਾ ਤੂੰ ਲੋਹੀ ਦਾ ਰੂਪ ਧਾਰਨ ਕਰ, ਕਬੀਰ ਭੰਡਾਰੀ ਸੱਦਿਆ, ਸਾਰਿਆਂ ਮਹਾਤਮਾ ਨੂੰ ਦਕਸ਼ਣਾ ਵੀ ਦਿੱਤੀਆਂ ਮੋਹਰਾਂ, ਤੇ ਪਦਾਰਥ ਵੀ 36 ਪ੍ਰਕਾਰ ਦੇ ਵਰਤ ਗਏ, ਤੇ ਬ੍ਰਾਹਮਣ ਵੀ ਦੇਖਦੇ ਹੈਰਾਨ ਹੋ ਰਹੇ ਨੇ, ਜਿੰਨੇ ਸੰਤ ਜਾ ਨੇ, ਧੰਨ ਕਵੀ, ਧੰਨ ਕਵੀ, ਕਬੀਰ ਸਾਹਿਬ ਨੇ ਸੁਣ ਲਿਆ, ਤੇ ਜਿਹਨਾਂ ਨੂੰ ਕਬੀਰ ਦਾ ਚਿਹਰਾ ਨਹੀਂ ਸੀ ਦੇਖਿਆ ਨਾ ਹੀ ਸੁਣਿਆ ਸੀ, ਤੇ ਕਹਿੰਦੇ ਭਾਈ ਕਬੀਰ ਨੇ ਕੀ ਦਿੱਤਾ ਤੁਹਾਨੂੰ? ਕਬੀਰ ਜੀ ਪੁੱਛਦੇ ਆ, ਉਹ ਕਹਿੰਦੇ ਜਾ ਕੇ ਦੇਖ ਕਬੀਰ ਦੇ ਘਰ, ਇੱਥੇ ਬੈਠਾ, 36 ਪ੍ਰਕਾਰ ਦੇ ਭੋਜਨ ਵਰਤਦੇ ਆ ਤੇ ਨਾਲੇ ਮੋਹਰਾਂ ਦਾ ਦਾਨ ਦੇ ਰਹੇ। ਕਬੀਰ ਸਾਹਿਬ ਜੀ ਉਸੇ ਵੇਲੇ ਬੈਰਾਗ ਦਾ ਜਲ ਭਰ ਕੇ ਕਹਿਣ ਲੱਗੇ, ਸੰਤੋ ਕਬੀਰ ਤਾਂ ਮੈਂ ਹਾਂ। ਉਹ ਕਹਿੰਦੇ ਉੱਥੇ ਆ ਕਬੀਰ, ਕਿੱਥੇ ਨੇ? ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੂ ਕੁਛ ਹਰ ਕੀਆ ਭਇਓ ਕਬੀਰ। ਕਬੀਰ ਇਹ ਤਾਂ ਮੇਰੀ ਭਗਵਾਨ ਨੇ ਮੇਰੀ ਪੈਦ ਰੱਖੀ ਹੈ, ਸੰਤਾਂ ਕੀ ਪੈਦ ਰੱਖਦਾ ਆਇਆ, ਸਦਾ ਹੀ ਰੱਖਦਾ ਆਇਆ। ਇਸ ਕਰਕੇ ਇੱਥੇ ਕਹਿ ਰਹੇ ਹਨ ਗੁਰੂ ਅਰਜਨ ਦੇਵ ਜੀ ਕਿ ਕਬੀਰ ਭਗਤ ਕਬੀਰ ਕੇ ਨੇਤ ਸਦਾ, ਤੁਸੀਂ ਉਹਦੇ ਘਰ ਚਲੇ ਗਏ ਸੀ, ਤੁਸੀਂ ਉਹਦੇ ਘਰ ਜਾ ਕੇ ਉਹਦਾ ਰੂਪ ਧਾਰਨ ਕਰਕੇ, ਇਹ ਤੁਹਾਡਾ ਕੋਈ ਨਵਾਂ ਕੰਮ ਨਹੀਂ ਜਿਹੜਾ ਹਰਿਮੰਦਰ ਸਾਹਿਬ ਤੇ ਭੱਜ ਜਾਵੇ, ਇਹ ਤਾਂ ਆਦੋਂ ਹੀ ਕਰਦੇ ਆ ਰਹੇ ਹੋ। ਬਨ ਬਨ ਜਾਰਾ ਖੇਪ ਚਲਾਏ, ਤੁਸੀਂ ਆਪ ਬਨਜਾਰੇ ਬਣ ਗਏ, ਆਪੇ ਖੇਪ ਚਲਾਉਣ ਵਾਲੇ ਬਣ ਗਏ, ਆਪੇ ਲੰਗਰ ਲਾਏ, ਤੁਸੀਂ ਸਭ ਕੁਛ ਕਿੱਥੇ ਕਿੱਥੇ ਨੇ ਕਬੀਰ ਦੀ ਲਾਜ ਰੱਖੀ? ਨਾਮਦੇਵ ਕੋ ਛਾ ਪਰਛਾਇਓ, ਨਾਮਦੇਵ ਦਾ ਘਰ ਸੜ ਗਿਆ, ਤੇ ਨਾਮਦੇਵ ਦੇ ਛੱਪਰ ਬਣਾਉਣ ਵਾਸਤੇ ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਲਾਇਆ, ਠਾਕੁਰ ਦੀ ਸੇਵਾ ਕਰੀ, ਦੁੱਧ ਪਿਆ ਉਹਨੂੰ ਕਹਿ ਸਮਝਾਇਆ, ਠਾਕੁਰ ਨੂੰ ਨਵਹਾਰ ਕਹਿ ਚਰਨੋਦ ਲੈ ਤਿਲਕ ਚੜਾਇਆ, ਹੱਥ ਜੋੜ ਬੇਨਤੀ ਕਰਿਆ, ਦੁੱਧ ਪਿਓ ਜੀ ਗੋਬਿੰਦ ਰਾਇਆ, ਨਿਸ਼ਚੋ ਕਰ ਅਰਾਧਿਆ ਹੋਏ ਦਇਆਲ, ਦਰਸ਼ ਦਿਖਲਾਇਆ, ਭਰੀ ਕਟੋਰੀ ਨਾਮਦੇਵ ਠਾਕੁਰ ਨੂੰ ਦੁੱਧ ਪਿਆਇਆ।
गाय मुईज वालियां नाम देव दा छपर छाया भगत जनां दा करे कराया पर भाई कबीर भगत कबीर साहब जी दी जिवें भाई साहब भाई गुरदास जी ने उन्हां दा भी शब्द उच्चारण कीता ते श्री गुरु अर्जन देव जी महाराज ने सारे भगतां दा पांच सत भगतां दा नाम लैके एक शब्द भी उच्चारण कीता उहदे जिहड़ी बधाइयां कीतियां गोबिंद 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 संग नाम लियो मन लियो ਆਰ ਤਾਮ ਕਸ਼ੀ ਗ੍ਰੋ ਹੋਇਆ ਉਹਦਾ ਕੀਣਾ ਬੁੰਨਾ ਤਾਨਾ ਤਿਆਗ ਕੇ ਪ੍ਰੀ ਚਰਨ ਕਵੀਲਾ ਨੀਚ ਕੁਲਾ ਦੁਲਾ ਯੋਗਨੀ ਦੀਲਾ ਰਵਿਦਾਸ ਪ੍ਰੰਤਾ ਢੋਰ ਨੀ ਤਿੰਨ ਤਿਆਗੀ ਮਾਇਆ ਪ੍ਰਗਟ ਹੋਆ ਸਾਧ ਸੰਗ ਹਰ ਦਰਸਨ ਸੈਨ ਨਾਈ ਬੁਤਕਾਰੀਆਂ ਉਹ ਘਰ ਘਰ ਸੁਣਿਆ ਇਹਦੇ ਵਸਿਆ ਪਾਰ ਮੈਂ ਭਗਤਾਂ ਮੈਂ ਕਰਿਆ ਇੱਕ ਤੇ ਜੁਣ ਕੇ ਸੁਣ ਕੇ ਜਾਟ ਰੋਟ ਭਗਤੀ ਲਾਗਾ ਮਿਲੇ ਪ੍ਰਤੱਖ ਵਸਾਈਆਂ ਧੰਨਾ ਪਟਵਾਗਾ ਤੂੰ ਸਾਰਿਆਂ ਦੀ ਹਰ ਜੁਗ ਜੁਗ ਭਗਤ ਪਾਇਆ ਪੈਦ ਰੱਖਦਾ ਆ ਰਾਮ ਰਾਜੇ ਸਤਿਗੁਰੂ ਮਹਾਰਾਜ ਕਹਿੰਦੇ ਮਹਾਰਾਜ ਤੁਸੀਂ ਆਦੋ ਹੀ ਕਰਦੇ ਆ ਰਹੇ ਹੋ ਭਗਤਨ ਬਸਲ ਦਰਦ ਦਿਖਾਇਆ ਭਗਤ ਬਚਲ ਪਰਦਾਂ ਦੇ ਅਧੀਨ ਭਗਤਾਂ ਦੇ ਨਾਲ ਪਿਆਰ ਕਰਨ ਵਾਲਾ ਤੁਸੀਂ ਮਹਾਰਾਜ ਇਹ ਆਪਣਾ ਧਰਮ ਦਿਖਾਇਆ ਹੈ ਫਿਰ ਦਿਹੋਰਾ ਗੂੰਜਾਈ ਫਿਰ ਨਾਮ ਦੇਵ ਦਾ ਦਿਹੋਰਾ ਫੇਰ ਦਿੱਤਾ ਆਪਣੀ ਥਾਂ ਤੋਂ ਘੁਮਾ ਦਿੱਤਾ ਫੇਰ ਦੀਆ ਦਿਹੋਰਾ ਬਦਲ ਦਿੱਤਾ ਉਹਦਾ ਮੂੰਹ ਹੋਰ ਦਾ ਹੋਰ ਪਾਸੇ ਨੂੰ ਕਰ ਦਿੱਤਾ ਫੇਰ ਵੀ ਉਹ ਦਿਹਰਾ ਨਾਮੇ ਕੋ ਪੰਡੀਅਨ ਕੋ ਪਿਛਵਾੜ ਪਿੱਠ ਦੇ ਸਿਰ ਕੌਮ ਦੇ ਮਹਾਨ ਵਿਦਵਾਨ ਔਰ ਆਵਾਜ਼ ਦੇ ਵੀ ਬੜੇ ਧਨੀ ਸਨ ਇਹ ਕੁਦਰਤ ਦੀ ਦੇਣ ਹੁੰਦੀ ਹੈ ਜਿਵੇਂ ਭਾਈ ਦਲਜੀਤ ਸਿੰਘ ਨੂੰ ਕੰਠ ਕੁਦਰਤ ਨੇ ਬੜਾ ਇਸ ਤਰ੍ਹਾਂ ਦਾ ਮਜ਼ਬੂਤ ਭਾਰਾ ਕੰਠ ਦਿੱਤਾ ਹੈ ਤੇ ਮਸਕੀਨ ਜੀ ਦਾ ਕੰਠ ਜਿਹੜਾ ਕੁਦਰਤ ਨੇ ਬਣਾਇਆ ਸੀ ਕਥਾ ਵਾਸਤੇ ਬਹੁਤ ਸੁੰਦਰ ਕੰਠ ਸੀ ਮਸਕੀਨ ਜੀ ਪਹਿਲੇ ਪਹਿਲੇ ਕਥਾ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਵੀ ਕਰ ਜਾਂਦੇ ਸਨ ਜਿਹੜੀਆਂ ਠੀਕ ਨਹੀਂ ਸੀ ਇਹ ਕਹਿ ਰਹੇ ਪਰ ਫਿਰ ਵੀ ਉਹ ਵੱਡੇ ਸਨ ਕੋਈ ਬਹੁਤੀ ਟੋਕਾ ਟਾਕੀ ਦਾ ਰਿਵਾਜ਼ ਵੀ ਨਹੀਂ ਸੀ ਉਹਨਾਂ ਨੂੰ ਇਹ ਆਉਣੇ ਜਾ ਰਹੇ ਸੀ ਆਪਣੀ ਹੱਡ ਵੀ ਕੀ ਕਹਿੰਦੇ ਕਹਿੰਦੇ ਮੈਂ ਸਦਾ ਇਹ ਪ੍ਰਚਾਰ ਕਰਦਾ ਰਿਹਾ ਕਿ ਮੱਕਾ ਘੁੰਮਿਆ ਨਹੀਂ ਦਿਮਾਗ ਘੁੰਮਾਏ ਕਹਿੰਦਾ ਮੈਂ ਕਥਾ 'ਚ ਕਹਿੰਦਾ ਹੁੰਦਾ ਸੀ ਮਸਕੀਨ ਜੀ ਮਸਕੀਨ ਜੀ ਕਹਿੰਦੇ ਨੇ ਕਹਿੰਦੇ ਮੈਨੂੰ ਇੱਕ ਉਹ ਮਹਾਤਮਾ ਦਾ ਨਾਂ ਲਿਆ ਉਹਨੇ ਵਿਸਰ ਗਿਆ ਚੁੱਪੇ ਉਹ ਕਹਿੰਦੇ ਮੈਨੂੰ ਮਹਾਂਪੁਰਸ਼ ਮਿਲੇ ਹਜ਼ੂਰ ਸਾਹਿਬ ਕਹਿੰਦੇ ਇਕੱਠੇ ਹੋ ਗਏ ਮਸਕੀਨ ਜੀ ਉਹੀ ਸ਼ਬਦ ਬੋਲਦੇ ਨੇ ਜੋ ਸੰਤਾਂ ਨੇ ਬੋਲਿਆ ਸੀ ਕਹਿੰਦੇ ਸੰਤ ਕਹਿੰਦੇ ਉਹ ਮਸਕੀਨੀਆਂ ਕਹਿੰਦੇ ਮੈਂ ਕਿਹਾ ਹਾਂਜੀ ਕਹਿੰਦੇ ਆ ਮੇਰੇ ਨਾਲ ਤੂੰ ਕਹਿੰਦਾ ਨਾ ਵੀ ਗੁਰੂ ਨਾਨਕ ਦੇ ਚਰਨਾਂ ਵਾਲਾ ਮੱਕਾ ਨਹੀਂ ਘੁੰਮਿਆ ਕਹਿੰਦੇ ਆ ਮੇਰੇ ਨਾਲ ਮੈਂ ਤੈਨੂੰ ਇੱਕ ਪ੍ਰਤੱਖ ਕਲਾ ਦਿਖਾ ਕੇ ਲਿਆਉਂਦਾ ਕਹਿੰਦੇ ਜੀ ਮੈਨੂੰ ਪੌਂਡਾ ਸ਼ਹਿਰ ਲੈ ਕੇ ਮੈਂ ਨਹੀਂ ਸੀ ਬਦ ਗਿਆ ਕਹਿੰਦੇ ਉੱਥੇ ਲਿਜਾ ਕੇ ਨਾਗ ਮੰਦਿਰ ਔਂਡਾ ਸ਼ਹਿਰ ਲਿਜਾ ਕੇ ਖੜਾ ਕਰ ਦਿੱਤਾ ਕਹਿੰਦੇ ਮਸਕੀਨ ਕਹਿੰਦੇ ਆਹ ਮੰਦਿਰ ਦੱਸ ਕਿਵੇਂ ਘੁੰਮਿਆ ਤੇ ਚਰਨ ਕੁੰਡ ਦਾ ਉਹ ਪਿੱਛੇ ਹੈ ਤੇ ਆਲਮੀ ਬਣੀ ਹੋਈ ਹੈ ਉੱਥੇ ਦਾ ਇਤਿਹਾਸ ਜਾਣਿਆ ਮਸਕੀਨ ਜੀ ਕਹਿੰਦੇ ਮੈਂ ਉਸੇ ਦਿਨ ਤੋਂ ਆਪਣੀ ਗਲਤੀ ਦਾ ਸੁਧਾਰ ਕਰ ਲਿਆ ਔਰ ਮੈਂ ਉਸੇ ਦਿਨ ਤੋਂ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੱਕਾ ਗੁਰੂ ਨਾਨਕ ਦੇ ਚਰਨਾਂ ਨਾਲ ਘੁੰਮਿਆ ਤੇ ਮੈਂ ਆਪਣੀ ਗਲਤੀ ਸੁਧਾਰ ਲਈ ਕਿਸੇ ਹੋਰ ਨੇ ਸੁਧਾਰਨੀ ਸੁਧਾਰੇ ਨਹੀਂ ਸੁਧਾਰਨੀ ਨਾ ਸੁਧਾਰੇ ਕਹਿੰਦੇ ਪਰ ਮੈਂ ਆਪਣੀ ਗਲਤੀ ਦੇ ਵਿੱਚ ਸੁਧਾਰ ਲਈ ਹੈ ਮਸਕੀਨ ਜੀ ਦੀ ਆਪਣੀ ਜੀਵਨ ਦੀ ਘਟਨਾ ਹੈ ਇਸ ਕਰਕੇ ਭਾਈ ਭਾਵਨਾ ਰੱਖਣ ਦੀ ਲੋੜ ਹੈ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਤੇ ਦਿਓਰਾ ਫੇਰ ਦਿੱਤਾ ਨਾਮਦੇਵ ਦੀ ਪੈਦ ਰੱਖੀ ਹੈ ਮੁਗਲ ਰੂਪ ਧਰਨ ਲੈ ਵਸਾਏ ਫਿਰ ਨਾਮਦੇਵ ਫੁਰਨਾ ਕਰਦਾ ਹੈ ਉਹਦੀਆਂ ਦੋ ਘਟਨਾ ਦਾ ਜ਼ਿਕਰ ਕਰਦੇ ਇੱਥੇ ਨਾਮਦੇਵ ਦੇ ਕੋਲ ਇੱਕ ਦਿਨ ਐਸਾ ਹੋਇਆ ਕਿ ਕੋਈ ਘੋੜੀ ਤੇ ਚੜਿਆ ਮਨੁੱਖ ਜਾਂਦਾ ਸੀ ਸ਼ਾਹੂਕਾਰ ਸੀ ਕੋਈ ਤੇ ਨਾਮਦੇਵ ਕਹਿਣ ਲੱਗੇ ਹੈ ਮੇਰੇ ਰਾਮ ਸਾਰੀ ਜ਼ਿੰਦਗੀ ਤੇਰੀ ਭਗਤੀ ਕਰਦਿਆਂ ਹੋ ਗਈ ਹੈ ਬਿਰਧ ਅਵਸਥਾ ਹੋ ਗਈ ਸਰੀਰ ਥੱਕ ਜਾਂਦਾ ਹੈ ਵੀ ਇਸ ਕੰਮ ਕਾਰ ਦੇ ਵਿੱਚ ਜੇ ਕਿਤੇ ਤੂੰ ਇਹਨੂੰ ਘੋੜੀ ਦੇ ਦਿੰਦਾ ਇਹਨਾਂ ਲੋਕਾਂ ਨੂੰ ਵੀ ਤਾਂ ਦਿੱਤੀ ਇਹ ਭਲਾ ਕੀ ਕਰਦੇ ਆ ਤੇਰਾ ਨਾਮ ਨਹੀਂ ਜਪਦੇ ਕੁਛ ਨਹੀਂ ਕਰਦੇ ਇਹਨਾਂ ਨੂੰ ਘੋੜੀਆਂ ਦੇ ਦਿੱਤੀਆਂ ਮੈਨੂੰ ਦੇ ਦੇ ਆ ਘੋੜੀ ਕੋਈ ਫਰਕ ਪੈਂਦਾ ਇਹ ਫੁਰਨਾ ਨਾਮਦੇਵ ਨੇ ਕੀਤਾ ਤੇ ਕਥਾ ਵਿੱਚ ਲਿਖਿਆ ਕਿ ਪਰਮੇਸ਼ੁਰ ਨੇ ਸੋਚਿਆ ਤੇ ਅੱਜ ਇਸ ਨੇ ਘੋੜੀ ਦਾ ਫੁਰਨਾ ਕੀਤਾ ਹੈ ਤੇ ਕੱਲ ਨੂੰ ਹਾਥੀ ਦਾ ਫੁਰਨਾ ਕਰੇਗਾ ਵੀ ਕਿਤੇ ਐਸਾ ਨਾ ਹੋਵੇ ਪ੍ਰਵਿਰਤੀ ਦੇ ਵਿੱਚ ਫਸ ਕੇ ਮੇਰੀ ਭਗਤੀ ਕੋਲੋਂ ਟੁੱਟ ਨਾ ਜਾਏ
उस वेले भगवान जी मुगल का रूप धारण करके आए बड़े रोबदाब दे नाल ते बड़ी खड़ी आवाज नाल कहिंदे ऋषि मेधरा जिवें मुगल बुलाउंदे सी उस वेले नरेंद्र बड़ा सी आ गए कहिंदे मेरी घोड़ी सू पई इस करके तेन बिगारी फटके लेके जाना बछेरी तुर नहीं सकती मैं जल्दी जाना ते बछेरी मोढ़िया ते चुक नामदेव जी ने बछेरी मोढ़िया ते चुक ली तुरे जाते पता नहीं कितनी दूर लेके जाएगा कहिंदा मेरे भगवान तू घोड़ी तो दे दी पर कम उल्टा कर दिता मंगी तो हेठा नूं सिद्ध तो उपर नूं दे दी वाह मेरे ठाकर चंगी की नहीं तले को मंगी उपर को दी नहीं ये की कर दिता मंगी तो हेठा वाह तो तुझे घोड़ी चलो जिवें होएगा निबड़ा के हुण खान साहब जी कितों आए हो तुसीं कित्थे नूं चले हो कुजा अवध कुजा रास्ते कुजा मेर की कितों आए हो कित्थे नूं चले हो कित्थे रहिंदे हो वो कहते द्वारका नगरी बथेरा आवाज बदली गया रब कहू बदलती है परमेश्वर की आवाज जो मिठास है उन्होंने लुको ही नहीं सकता रब आप मिठ बोलड़ा जी हर सज्जन स्वामी बोला हाँ समझ की जी वो कदे कदे भी नहीं कौड़ा बोल सकता बनौटी आवाज करके बोलिया पर नामदेव ने उतो ही फड़ लिया भगती करण वाला सिंह ने कहना नहीं कहिंदा हले यारा खुशखबरी बड़ी खुशखबरी की बात सुनाई ना की है तुहाडा आले खान कहिंदा वाह भई मैं तैनूं इह पुछदा द्वारका नगरी काहे ते मंगोल द्वारका नगरी इक भी मंगोल नहीं रहिंदा ते मैं तैनूं सियाण लिया ते हुण तूं प्रगट हो के दर्शन दे उस वेले नामदेव ने सियाण लिया सी ते इस प्रकार नामदेव की थां थां ते पैर रखना मुगल का रूप धारण करके आ गया कहन लगे नामदेव मैं तेनू प्रकृति प्रवृत्ति तो रहत रखा है पदार्थों में फस के भगती नहीं होंगी आनंद मान इस लिए तेनू के पदार्थों के तेरी सुरत ना जाए ता यह खेड रसी है वह ओदा जिक्र करते हैं इतने जी अगे चलो गए सन के तन तरन फिर नाई दा सरूप धारण कर लिया परमेश्वर ने आ सैन रूप हर होए के आया राणी नूं रिझाई उहदी मास करन जांदे सी बड़े प्रसंग ने जे कहदे फिर कई दिन की कथा ही बन जानी आपां दे आप पूरा करीए ते सैन रूप रूप होके भी तूं गया गुरु अर्जन देव जी कहिंदे किथे किथे किहड़े भगत किन्ने किणे जाण प्रीतम हित अंदरिप सेवक माई आपणे प्यारे वास्ते तूं सेवा कीती राजे दी जाके उस नाई दे था अपने जाके हथां दे नाल सेवा करदा है ते इस प्रकार भाई साहब भाई गुरदास ने बड़े सुंदर शब्द लिखे ने आए संत प्रभु ने कीर्तन होवा कंस पाए ते जिहड़े कहिंदे संत शब्द केवल गुरु वास्ते है तां उत्थे जिहड़े प्रौहणे आए सी किहड़े गुरु सी दसना पएगा आए संत प्रभु ने लिखिया फिर कहिंदे संत जनां नूं विदा कर ते गुरु नहीं सी कोई संत सी गुरु दे अगे संत बहुत छोटी वस्तु है गुरु की एक दृष्टि सैकड़े संत पैदा हो सकते हैं संतां दी अनेक दृष्टियां गुरु नहीं कभी पैदा हो सकता पूरा गुर अख्यो जाका मंत्र अमृत दृष्टि एक है वह संत गुरु वड्डा है हाँ किते किते जिथे प्रकरण उन प्रसंग अर्थ कहिंदे है प्रसंग के अनुसार किते अर्थ संत शब्द का अर्थ गुरु ते भी जाएगा गुरबाणी च ये विधान नहीं भी कला नाम जपन वाले कहा यह भी विधान नहीं भी कला गुरु वास्ते संत कह किते किते परमात्मा भी संत कह दिता यह है प्रसंगक अर्थ सो इस प्रकार महाराज साहिब जी कहते हैं कौन कौन इन कर्म करीजे केड़े केड़े सचे पातशाह तेरे कर्म अकाल पुरख वाहिगुरु अज टोकरी टोन साढ़े इतने आ गए तू केड़े केड़े कर्म तेरे गिणीए महाराज बस भगतन के सदा लखीजे तू भगतां के बस भगतां तान दे तू भगतां दे सदा ही वस है कही कही कर प्रभु समरथ आपने सब
अपने हाथा च कही पड़ी हुई है समर्थ प्रभु काल पुरख ने धरी टोकरी दूसरे हाथ दूजे हाथ भी टोकरी पड़ी हुई है जिम्मे मजदूर तुरे जाते ए तुरे जाते है हरमंदर स्थल चिनवाए जेडे थान ते हुण इस वेले बाद ही हरमंदर साहब की चुनवाई हुई है खनन लगे मृतका तह जाए मृतका नाम मिट्टी का ਉੱਥੇ ਮਿੱਟੀ ਆਪ ਖੋਦਣ ਲੱਗੇ ਹਨ ਭਗਵਾਨ ਜੀ ਕਾਰਨ ਕਸ ਹੈ ਬਹਿਕ ਕਰਾਈ ਤੇ ਹੁਣ ਕਾਰ ਉਹ ਮਿੱਟੀ ਜਿਹੜੀ ਹੈ ਕੱਢ ਰਹੇ ਤੇ ਨਿਤ ਭਏ ਦੇਵ ਸਮਦਾਈ ਇਹ ਕਰਕੇ ਸਮਦਾਈ ਸੋ ਦੇਵ ਦੇ ਪਲਟ ਪਲਟ ਆਪਣੋ ਤਨ ਸਾਰੇ ਤੇ ਆਪਣੀਆਂ ਦੇਹਾਂ ਬਦਲ ਬਦਲ ਕੇ ਦੇਵ ਦੇ ਸਾਰੇ ਸੇਵਾ ਵਿੱਚ ਹਾਜ਼ਰ ਹੋ ਗਏ ਆਏ ਲੱਗੇ ਸਗਰੇ ਸਰਕਾਰੇ ਉਹ ਆ ਕਰਕੇ ਸਰੋਵਰ ਦੀ ਕਾਰ ਸੇਵਾ ਵਿੱਚ ਲੱਗ ਗਏ ਜਿਹੜੀ ਜੇ ਸਰੋਵਰ ਦੀ ਸੇਵਾ ਵਾਸਤੇ ਦੇਵਤੇ ਦੇਹ ਪਲਟ ਕੇ ਆ ਸਕਦੇ ਨਾ ਤਾਂ ਫਿਰ ਭਾਈ ਸੁਰਤ ਦੇ ਟਕਾ ਹੋਏ ਤੋਂ ਸੁਰਤੀ ਦੇ ਵਿੱਚ ਸੰਤ ਗਿਆ ਦੇ ਗੁਰਬਚਨ ਸਿੰਘ ਜੀ ਨੂੰ ਸ਼ਹੀਦ ਸਿੰਘ ਕਿਵੇਂ ਨਹੀਂ ਮਿਲ ਸਕਦੇ ਸ਼ਰਧਾ ਵਿਸ਼ਵਾਸ ਦੀ ਜਿਹਨਾਂ ਨੂੰ ਸਾਸ ਦੀ ਸਵਾ ਨਹੀਂ ਹੈ ਉਹਨਾਂ ਦੇ ਵਾਸਤੇ ਹੋਰ ਗੱਲਾਂ ਪਰ ਇਹੋ ਜਿਹੀਆਂ ਸੈਂਕੜੇ ਸਾਥੀਆਂ ਇਤਿਹਾਸ ਵਿੱਚ ਮਿਲਣਗੀਆਂ ਇੱਕ ਗਲਤੀ ਕਰਕੇ ਸੈਂਕੜੇ ਥਾਂ ਤੇ ਫਿਰ ਉਹੀ ਗਲਤੀ ਕਰਨੀ ਪਏਗੀ ਕਿ ਨਹੀਂ ਜੀ ਇਹ ਤਾਂ ਮਿਥਿਆਸ ਹੈ ਇਹ ਗਲਤੀ ਥਾਂ ਤੇ ਕਰਨੀ ਪਏਗੀ ਇਸ ਤੋਂ ਬਿਹਤਰ ਹੈ ਵੀ ਸਾਡੇ ਆਪਣੇ ਹੀ ਉਹ ਵੀਰ ਨੂੰ ਕੋਈ ਬਗਾਨਾ ਨਹੀਂ ਸਾਡਾ ਸਾਰਾ ਸੰਸਾਰ ਸਾਡਾ ਆਪਣਾ ਟੱਬਰ ਹੈ ਕੋਈ ਗੁਰੂ ਨਾਨਕ ਵੱਖਰਾ ਨਹੀਂ ਜੀਸਸ ਵੱਖਰਾ ਨਹੀਂ ਮੁਹੰਮਦ ਸਾਹਿਬ ਵੱਖਰੇ ਨਹੀਂ ਰਾਮ ਚੰਦਰ ਕ੍ਰਿਸ਼ਨ ਵੱਖਰੇ ਨਹੀਂ ਜਦੋਂ ਸਮਗਰ ਰੂਪ ਚ ਦੇਖੋਗੇ ਇਹ ਬੇਸੰਸਾਰ ਦੇਵ ਦੇ ਹਰ ਕਾ ਰੂਪ ਹੈ ਤਾਂ ਫਿਰ ਉਹ ਬਾਹਰ ਰਹਿ ਗਏ ਨੇ ਸਾਰਾ ਸੰਸਾਰ ਇੱਕ ਇੱਕ ਪਰਮਾਤਮਾ ਏਕ ਪਿਤਾ ਏਕ ਸੁਖੇ ਹਮ ਬਾਲਕ ਸਭ ਨਾ ਜੀਆਂ ਕਾ ਇੱਕ ਦਾਤਾ ਇੱਕ ਹੈ ਦੋ ਚਾਰ ਨਹੀਂ ਅਨੰਤ ਰੂਪ ਧਾਰਨ ਕਰਦਾ ਇਸ ਕਰਕੇ ਭਾਈ ਉਹਨਾਂ ਦੇ ਲਈ ਤਾਂ ਅਰਦਾਸ ਹੀ ਕਰਨੀ ਬਣਦੀ ਹੈ ਪਰ ਪਰਿਵਾਰ ਦੇ ਵਿੱਚ ਕੁਛ ਜੀਵਾਂ ਦੀ ਵੱਖਰੀ ਵੱਖਰੀ ਡਿਊਟੀਆਂ ਦੇ ਵੀ ਤੂੰ ਆਹ ਕਰਨਾ ਤੂੰ ਆਹ ਕਰਨਾ ਤੂੰ ਆਹ ਕਰਨਾ ਹੈ ਸਾਡਾ ਹੀ ਪਰਿਵਾਰ ਪਰ ਉਹਨਾਂ ਦੀ ਜਿਹੜੀ ਡਿਊਟੀ ਆ ਉਹ ਆਪਣਾ ਕੰਮ ਕਰਨ ਜਿਹੜੀ ਸਾਡੀ ਡਿਊਟੀ ਆ ਅਸੀਂ ਆਪਣਾ ਕੰਮ ਕਰੀ ਜਾਣਾ ਜੇ ਪਰਮਾਤਮਾ ਨੇ ਉਹਨਾਂ ਨੂੰ ਇਹ ਡਿਊਟੀ ਦਿੱਤੀ ਹੈ ਵੀ ਉਹ ਮੂਸਾ ਬਿਰਤੀ ਕਰਕੇ ਕੁਰਚ ਕੁਰਚੀ ਕਰਨਾ ਤਾਂ ਕੌਣ ਹਟਾਉਣ ਵਾਲਾ ਹੈ ਜਿਉਂ ਕਾਗਜ਼ ਕੇ ਭਾਰ ਮੂਸਾ ਟੂਕ ਗਵਾ ਕਾਗਜ਼ ਨਹੀਂ ਗਵਾ ਮਣਾ ਮੋਹੀ ਕਾਗਜ਼ ਇੱਕ ਰਾਤ ਦੇ ਵਿੱਚ ਟੁੱਕ ਲੈਂਦਾ ਕਹਿੰਦੇ ਚੂਹੇ ਨੂੰ ਪੁੱਛਿਆ ਪਿੱਛੇ ਨੇ ਉਹ ਸਾਰੀ ਰਾਤ ਤੂੰ ਖੜਕਾ ਕਰੀ ਹੈ ਕੁਰਚ ਕੁਰਚ ਕਰੀ ਗਏ ਹੈ ਢਿੱਡ ਭਰਿਆ ਕਹਿੰਦਾ ਢਿੱਡ ਦੇ ਵੀ ਤਾਂ ਮਾਸਾ ਵੀ ਕੋਈ ਚੀਜ਼ ਨਹੀਂ ਗਈ ਫਿਰ ਕੀ ਕਰਦਾ ਰਿਹਾ ਕਹਿੰਦਾ ਬਸ ਕਾਗਜ਼ ਹੀ ਟੁੱਕਦਾ ਰਿਹਾ ਇਹਨੂੰ ਮੁਸਕ ਦਿੱਤੀ ਕਹਿੰਦੇ ਹੈ ਚੂਹਾ ਪ੍ਰਤੀ ਹਰੇਕ ਚੀਜ਼ ਨੂੰ ਕੱਟ ਦੇਣਾ ਉਹ ਜਾਂ ਤਾਂ ਕਿਉਂਕਿ ਜਨਮ ਕੋਈ ਕਿਤੋਂ ਆਇਆ ਕੋਈ ਕਿਤੋਂ ਆਇਆ ਫਿਰ ਬਿਰਤੀ ਨਹੀਂ ਬਦਲਿਆ ਬਿਰਤੀ ਹੈ ਅਤੇ ਗੁਰੂ ਕਿਰਪਾ ਕਰੇ ਅਰਦਾਸ ਕਰੀਏ ਕਿ ਜਿਹੜੇ ਸਾਡੇ ਪਰਿਵਾਰ ਦੇ ਜੀ ਭੁੱਲ ਗਏ ਹੈ ਸੱਚੇ ਪਾਤਸ਼ਾਹ ਫਿਰ ਵੀ ਸਾਡੇ ਨੇ ਉਹਨਾਂ ਦੀ ਕਿਰਪਾ ਹੀ ਕਰਨੀ ਈਰਖਾ ਨਹੀਂ ਕਰਨੀ ਬਣਦੀ ਦਵੈਸ ਨਹੀਂ ਕਰਨੀ ਬਣਦੀ ਉਹਨਾਂ ਦੇ ਲਈ ਦੁਆ ਕਰਨੀ ਬਣਦੀ ਅਰਦਾਸ ਕਰਨੀ ਬਣਦੀ ਸੋ ਅੱਗੇ ਦੱਸਦੇ ਹਨ ਜੀ ਤਨਪੋ ਪ੍ਰੇਰਿਤ ਕਾਰ ਕਰਾਵੇ ਹੈ ਪਰਮੇਸ਼ਰ ਆਪ ਦੇਵਤਿਆਂ ਨੂੰ ਪ੍ਰੇਰ ਕੇ ਸੇਵਾ ਕਰਾ ਰਹੇ ਹਨ ਕਹਿ ਸਭ ਸੋ ਉਤਸ਼ਾਹ ਵਧਾਵੇ ਕਹਿ ਕਹਿ ਕੇ ਉਤਸ਼ਾਹ ਵਧਾ ਰਹੇ ਹਨ ਛਿਣਕ ਮਾਤਰ ਮਹਿ ਵਾਟੀ ਪਾਟੀ ਥੋੜੇ ਸਮੇਂ ਦੇ ਵਿੱਚ ਹੀ ਜਿਹੜੀ ਮਿੱਟੀ ਉਹ ਕੁੱਟੀ ਗਈ ਹੈ ਕੱਟ ਟੁੱਟ ਗਿਆ ਹੈ ਸਭ ਨਿਕਾਸ ਕਰ ਬਾਹਰ ਸਾਟੀ ਬਾਹਰ ਸੁੱਟ ਦਿੱਤੀ ਹੈ ਉੱਥੋਂ ਨਿਕਾਸ ਕਰਕੇ ਕੱਢ ਕੇ ਸ਼੍ਰੀ ਅਰਜਨ ਕਰ ਨਿਰਣੈ ਹੀਰੈ ਗੁਰੂ ਅਰਜਨ ਦੇਵ ਜੀ ਮਹਾਰਾਜ ਨਿਰਣੇ ਕਰਨ ਵਾਸਤੇ ਦੇਖ ਰਹੇ ਹਨ ਆਜ ਕਰਕੇ ਕਰੇ ਧਨੇਰੇ ਤੇ ਆ ਜਿਹੜੀ ਕਾਰ ਕਰਨ ਵਾਲੇ ਵਿਸ਼ੇਸ਼ ਕਰਕੇ ਭਗਵਾਨ ਜੀ ਆ ਗਏ ਸੰਗਤ ਨਹੀਂ ਕਹੋ ਤੇ ਆਈ ਕੋਈ ਸੰਗਤ ਹੋਰ ਨਹੀਂ ਆਈ ਹੈ ਜਿਤ ਕਿਤੇ ਦੇਖਤ ਜਨ ਸਮਦਾਈ ਜਿੱਥੇ ਕਿਤੇ ਦੇਖਦੇ ਆ ਉੱਥੇ ਸਾਰੇ ਇੰਨੇ ਲੋਕ ਫਿਰਦੇ ਦੇਖਦੇ ਨੇ ਸੰਗਤ ਤਾਂ ਕੋਈ ਹੈ ਨੀ ਇਹ ਸੰਗਤ ਜੀ ਨੂੰ ਜਾਣਦੇ ਉਹਨਾਂ ਚ ਤਾਂ ਇੱਕ ਵੀ ਬੰਦਾ ਨੀ ਸਭ ਦੇਖਦੇ ਆ ਗਏ ਇਹ ਇੱਕ ਮਾਣ ਹੈ ਗੁਰੂ ਪਿਆਰੇ ਕਿ ਜਿੱਥੇ ਬ੍ਰਹਮਾ ਵਰਗੇ ਆਪ ਸੇਵਾ ਕਰਨ ਲਈ ਆ ਜਾਣ ਜਿੱਥੇ ਸ਼ਿਵਜੀ ਵਰਗੇ ਖੁਦ ਆ ਜਾਣ ਤੇ ਫਿਰ ਗੁਰੂ ਕਿੱਡਾ ਵੱਡਾ ਸਮਰੱਥ ਹੈ ਕੈਸਾ ਹੈ ਪਰਮੇਸ਼ੁਰ ਦਾ ਦਰ ਹਰਿਮੰਦਰ ਸਾਹਿਬ ਵਰਗਾ ਕੋਈ ਦੁਨੀਆਂ ਦੇ ਤੀਰਥ ਨਹੀਂ ਸਭ ਤੋਂ ਵੱਡਾ ਤੀਰਥ ਹੈ ਸ਼੍ਰੋਮਣ ਹੈ ਸਭ ਦਾ ਬੇਸ਼ ਰੂਪਮ ਅਦਭੁਤ ਕ੍ਰਾਂਤ ਤੇ ਅਦਭੁਤ ਕ੍ਰਾਂਤੀ ਸ਼ੋਭਾ ਜਿਹੜੀ ਹੈ ਉਹ ਬੜਾ ਪ੍ਰਭਾਵ ਬੜਾ ਹੈ ਭਗਵਾਨ ਜੀ ਦਾ ਤੇ ਭਾਵੇਂ ਵਸਤਰ ਜਿਹੋ ਜਿਹੇ ਮਰਜ਼ੀ ਪਏ ਲੁਕੇ ਹੋਏ ਮਜ਼ਦੂਰ ਦੇ ਰੂਪ ਵਿੱਚ
ਕਰਤਕਾਰ ਕੋ ਸ਼ੋਭਤ ਗਾਤ ਤੇ ਸਰੀਰ ਬੜਾ ਸੁੰਦਰ ਲੱਗ ਰਿਹਾ ਹੈ ਮੋਹਿਨ ਮੋਹਿ ਲਿਆ ਮਨੋਰਾ ਸਵਈਆ ਸ੍ਰੀ ਗੁਰੂ ਏ ਵਿਚਾਰਤ ਨਿਹਾਰਤ ਹੈ ਸ੍ਰੀ ਗੁਰੂ ਏ ਵਿਚਾਰ ਨਿਹਾਰਤ ਹੈ ਦੇਖਦੇ ਨਾਲੇ ਵਿਚਾਰ ਕਰਦੇ ਹਨ ਗੁਰੂ ਅਰਜਨ ਦੇਵ ਜੀ ਸਭ ਮਹਿ ਇੱਕ ਸੁੰਦਰ ਡੀਲਾ ਸਾਰਿਆਂ ਦੇ ਵਿੱਚ ਇੱਕ ਬੜਾ ਸੁੰਦਰ ਸਰੂਪ ਹੈ ਜਿਹੜਾ ਪਰਮੇਸ਼ਵਰ ਜੀ ਦਾ ਚਾਰ ਬਲੋਚਨ ਸੋਚ ਬਮੋਚਤ ਤੇ ਜਿਹੜੇ ਨੇਤਰ ਬੜੇ ਸੁੰਦਰ ਹਨ ਭਗਵਾਨ ਜੀ ਦੇ ਤੇ ਉਹਨਾਂ ਨੇਤਰਾਂ ਨੂੰ ਤੇ ਸੋਚਾਂ ਨੂੰ ਵਿਮੋਚਤ ਨਾਸ਼ ਕਰਨ ਵਾਲੇ ਜਿਹਦੇ ਵੱਲ ਵੇਖਦੇ ਨੇ ਸੋਚਾਂ ਹੀ ਨਾਸ਼ ਕਰ ਦਿੰਦੇ ਹਨ ਪ੍ਰੇਰਿਤ ਹੈ ਸਭ ਹੁਣ ਸ਼ਬੀਲਾ ਸਾਰਿਆਂ ਦੀ ਸ਼ੋਭਾ ਪਾ ਰਹੇ ਨੇ ਪ੍ਰੇਰਦੇ ਨੇ ਸੇਵਾ ਕਰਨ ਵਾਸਤੇ ਬ੍ਰਿੰਦ ਅਦਾਇਕ ਰਾਖਤ ਹੈ ਅਰ ਸਾਰੇ ਦੇਵਤੇ ਡਰ ਡਰ ਕੇ ਕੰਮ ਕਰਦੇ ਆ ਅਦਬ ਰੱਖਦੇ ਆ ਕਿਉਂਕਿ ਭਗਵਾਨ ਜੀ ਖੜੇ ਹਨ ਸਾਹਮਣੇ ਅਭਲਾਖਤ ਭਗਤ ਹੈ ਗੁਣਸ਼ੀਲਾ ਤੇ ਇੱਛਾ ਬੜੀ ਹੈ ਮਨ ਦੇ ਵਿੱਚ ਸੇਵਾ ਕਰਦੇ ਗੁਣ ਕਹਿੰਦੇ ਹਨ ਭਗਵਾਨ ਜੀ ਦੇ ਔਰ ਨਹੀਂ ਜਗ ਮੋੜੀ ਜਿਸ ਸਥਾਨ ਤੇ ਹਰਿਮੰਦਰ ਸਾਹਿਬ ਦੀ ਇਮਾਰਤ ਚਨਵਾਉਣੀ ਸੀ ਨਰਤਕਾ ਤਾਹੇ ਤੇ ਕਾਰ ਪੂਰਨਤਾ ਬੜੀ ਜਲਦੀ ਉੱਥੇ ਦੀ ਮਿੱਟੀ ਕੱਢ ਦਿੱਤੀ ਬਾਹਰ ਸਾਇ ਲਈ ਸੰਗੀ ਸਰੰਦਰ ਇਸ ਪ੍ਰਕਾਰ ਨੂੰ ਵਿਛਾ ਦਿੱਤੀ ਸਰੂਰ ਦੇ ਅੰਦਰ ਜਸ ਭਾਕ ਮਹਾਤਮ ਆਨਣ ਤੇ ਆਪਣੀ ਰਸਨਾ ਤੋਂ ਗੁਰੂ ਅਰਜਨ ਦੇਵ ਜੀ ਆਨਣ ਨਾਮ ਮੂੰਹ ਨੂੰ ਵਹਿੰਦੇ ਹੈ ਆਪਣੀ ਮੁਖ ਤੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜਸ ਕਰਦੇ ਗਰਬਾਵਤ ਹੈ ਕਰਤੇ ਤਨ ਸੁੰਦਰ ਤੇ ਉਹ ਮਹਾਰਾਜ ਸਾਹਿਬ ਦੇ ਉਹ ਸੁੰਦਰ ਸਰੂਪ ਦੀ ਸ਼ੋਭਾ ਕਰਦੇ ਨੇ ਇੱਕ ਆਵਤ ਹੈ ਇੱਕ ਜਾਤ ਨਿਕਾਸਤ ਇੱਕ ਆਉਂਦੇ ਹੈ ਟੋਕਰੀ ਖਾਲੀ ਲਈ ਢੋਕੇ ਮਿੱਟੀ ਇੱਕ ਲੈ ਕੇ ਜਾ ਰਹੇ ਨੇ ਤੇ ਇੱਕ ਆਵਤ ਹੈ ਇੱਕ ਜਾਤ ਨਿਕਾਸਤ ਇੱਕ ਜਾ ਰਹੇ ਹਨ ਸ੍ਰੀ ਗੁਰੂ ਦੇਖਤ ਪੇ ਕਰਨ ਅੰਦਰ ਮਹਾਰਾਜ ਸਾਹਿਬ ਨੇ ਜਦੋਂ ਨਜ਼ਰ ਕਰਕੇ ਨਿਗਾਹ ਕਰਕੇ ਦੇਖਿਆ ਚਿਤ ਚੌਪ ਤਰੀ ਸਭ ਗੋਪ ਹੈ ਤੇ ਉਸੇ ਵੇਲੇ ਛਿਪੇ ਹੋਏ ਦੇਵਤੇ ਦੇਖੇ ਵੀ ਤਾਂ ਸਾਰੇ ਦੇਵਤੇ ਆ ਗਏ ਟੋਕਰੀਆਂ ਢੋਣ ਵਾਸਤੇ ਤੇ ਉਸ ਵੇਲੇ ਸਾਰਿਆਂ ਨੇ ਦੇਹਾਂ ਧਾਰੀਆਂ ਹੁੰਦੀਆਂ ਹਨ ਬਲਟੇ ਤਨ ਜਨ ਗੁਰੂ ਚੜਿਆਏ ਇਹ ਆਪਣਾ ਤਨ ਬਦਲ ਕੇ ਆਏ ਹੋਏ ਨੇ ਗੁਰੂ ਸਾਹਿਬ ਕਹਿੰਦੇ ਸੇਵਾ ਕਰਨ ਜਿਵੇਂ ਸੂਰਜ ਬਾਲ ਬਲੋਕ ਦੀ ਤੇ ਜਿਵੇਂ ਚੜ੍ਹਦਾ ਸੂਰਜ ਹੈ ਦੇਖ ਕਰਕੇ ਜੀ ਅਰਵਿੰਦ ਬਲੋਚਨ ਦੈਵ ਸਾਏ ਉਸੇ ਵੇਲੇ ਕਮਲ ਜਿਹੜੇ ਨੇ ਖਿੜ ਜਾਂਦੇ ਹਨ ਬਰ ਡੀਟ ਮਿਲੀ ਜੁਗ ਮੋਤ ਕੀ ਤੇ ਜਿਸ ਵੇਲੇ ਗੁਰੂ ਅਰਜਨ ਦੇਵ ਜੀ ਦੀ ਨਿਗਾਹ ਅਕਾਲ ਪੁਰਖ ਦੇ ਨੇਤਰਾਂ ਦੇ ਵਿੱਚ ਮਿਲੀ ਦੋਨੇ ਸਰੂਪ ਤਾਂ ਇੱਕੋ ਹੀ ਵੱਖਰੇ ਵੱਖਰੇ ਸਰੂਪ ਧਾਰ ਲਈ ਜਦੋਂ ਆਪਸ ਵਿੱਚ ਨਿਗਾਹ ਮਿਲੀ ਹੈ ਇੱਕ ਜੋਤ ਸਰਵੋਤਮ ਹੀ ਉਭਾਏ ਇੱਕੋ ਹੀ ਜੋਤ ਹੈ ਦੋ ਪਾਸੇ ਉਭਾ ਰਹੀ ਹੈ ਜੋਤ ਤਾਂ ਉਹੀ ਜਗਮਗਾ ਰਹੀ ਹੈ ਗੁਰੂ ਅਰਜਨ ਦੇਵ ਜੀ ਦੇ ਵਿੱਚ ਵੀ ਤੇ ਅਕਾਲ ਪੁਰਖ ਵਾਹਿਗੁਰੂ ਆਪਣੀ ਜੋਤ ਦੇਖ ਕੇ ਆਨੰਦਿਤ ਹੋ ਰਹੇ ਨੇ ਅਵਲੋਕਿਤ ਕੀਰਤ ਗੋਵਰਨ ਤੇ ਮਹਾਰਾਜ ਸਾਹਿਬ ਨੇ ਦੇਖ ਕਰਕੇ ਫਿਰ ਬਹੁਤ ਜਸ ਧਾਰਨ ਕੀਤਾ ਮਹਾਰਾਜ ਸਾਹਿਬ ਸ਼ਬਦ ਬਣਾਏ ਪੁਰਸਾਰ ਸਮੇਂ ਵਿੱਚ ਰਾਗ ਸੁਹਾਏ ਸਵੇਰ ਦਾ ਵੇਲਾ ਸੀ ਇਸ ਪਿੱਛੇ ਆਪ ਜੀ ਸੁਣ ਰਹੇ ਹੋ ਸਵੇਰ ਦੇ ਵੇਲੇ ਸੀ ਪੁਰਸਾਰ ਵਿਚਾਰ ਕਿ ਇਸ ਵੇਲੇ ਦਾ ਰਾਗ ਕਿਹੜਾ ਹੈ ਇਹ ਵਿਚਾਰ ਕੇ ਮਹਾਰਾਜ ਸਾਹਿਬ ਜੀ ਨੇ ਦੋਹਰਾ ਸੂਹੀ ਰਾਗ ਸੋ ਸ਼ਬਦ ਕਰ ਜੁਗਤ ਬਲਾ ਵਲ ਗਾਏ ਰਾਗ ਤਾਂ ਸੀ ਸੂਹੀ ਪਰ ਇਹਦੇ ਚ ਜੁਗਤ ਬਿਲਾਵਲ ਦੀ ਰੱਖੀ ਮਹਾਰਾਜ ਸਾਹਿਬ ਰਾਗੀ ਸਿੰਘ ਜਾਣਦੇ ਆ ਇਹਨਾਂ ਗੱਲਾਂ ਨੂੰ ਤੇ ਇਸ ਕਰਕੇ ਫਿਰ ਉਸ ਵੇਲੇ ਸ਼ਬਦ ਉਚਾਰਨ ਕੀਤਾ ਆਪਣਾ ਆਨੰਦ ਬਲੰਦ ਕੋ ਦੇਵ ਜਨਾਏ ਸੁਣਾਏ ਆਪਣੇ ਆਨੰਦ ਬਹੁਤੇ ਆਨੰਦ ਨੂੰ ਸ਼ਬਦ ਵਿੱਚ ਸੁਣਾ ਦਿੱਤਾ ਤੇ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਜਿਹੜਾ ਸਾਹਿਬ ਸਿੰਘ ਸ਼ਬਦ ਉਚਾਰਨ ਕੀਤਾ ਸੋਹੀ ਮਹੱਲਾ ਪੰਜਵਾਂ ਸੰਤਾਂ ਕੇ ਕਾਰਜ ਆਪ ਕਲੋਇਆ ਹਰ ਕੰਮ ਕਰਾਵਣ ਆਇਆ ਰਾਮ ਧਰਤ ਸੁਭਾਵੀ ਤਾਲ ਸੁਭਾਅ ਵਿੱਚ ਅੰਮ੍ਰਿਤ ਜਲ ਛਾਇਆ ਰਾਮ ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ ਸਗਲ ਮਨੋਰਥ ਪੂਰੇ ਜੈ ਜੈਕਾਰ ਭਇਆ ਜਗ ਅੰਤਰ ਲਾਥੇ ਸਗਲ ਵਸੂਰੇ ਪੂਰਨ ਪੁਰਖ ਅਚੁੱਤ ਅਵਨਾਸੀ ਜਸ ਵੇਦ ਪੁਰਾਣੀ ਗਾਇਆ ਆਪਣਾ ਬਿਰਧ ਰੱਖਿਆ ਪਰਮੇਸ਼ਰ ਨਾਨਕ ਨਾਮ ਧਿਆਇਆ ਇਹ ਸੰਤ ਦੀ ਪਹਿਲੀ ਪੌੜੀ ਹੈ ਇਹਦੇ ਅਰਥਾਂ ਹੁਣ ਹੋਣਗੇ ਸਾਸ ਜੀ ਕੱਲ ਕਿਉਂਕਿ ਸਾਰਾ ਸ਼ਬਦ ਹੈ ਗੁਰਬਾਣੀ ਦੇ ਅਰਥ ਨੇ ਉਹਦੇ ਚ ਕਹਾਲ ਕਰਨ ਦੀ ਲੋੜ ਨਹੀਂ ਨਾ ਸੁਣਨ ਵਿੱਚ ਨਾ ਸੁਣਾਉਣ ਵਿੱਚ ਸੰਤ ਦੇ ਸਾਸ ਜੀ ਚਾਰ ਪਹਿਰੇ ਹੈ ਤੇ ਇਸ ਕਰਕੇ ਫਿਰ ਇਹਦੇ ਅਰਥ ਕੱਲ ਨੂੰ ਇਹ ਸਹਾਇਵਾਨ ਹੋਣਗੇ ਤੇ ਹੁਣ ਦੂਸਰਾ ਜਿਹੜਾ ਵਚਨ ਹੈ ਵੀ ਉਹ ਅੰਮ੍ਰਿਤ ਸੰਚਾਰ ਬਾਰੇ ਆਪ ਜੀ ਨੂੰ ਬੇਨਤੀ ਕਿ ਆਪਣੇ ਆਪਣੇ ਪਰਿਵਾਰਾਂ 'ਚ ਦੇਖੋ ਤੇ ਆਪਣੇ ਆਪਣੇ ਗੁਮਾਨ ਵਿੱਚ ਦੇਖੋ ਆਪਣੇ ਆਪਣੇ ਮਿਲ ਵਰਤਣ ਵਾਲਿਆਂ ਵਿੱਚ ਦੇਖੋ ਕੋਈ ਅਜਿਹਾ ਮਨੁੱਖ ਤੁਹਾਡਾ ਮਿਲਾਪ ਵਾਲਾ ਹੋਵੇ ਔਰ ਅਜੇ ਨਿਗੁਰਾ ਹੋਵੇ
ਤੇ ਉਹਨੂੰ ਜਾ ਕੇ ਪਿਆਰ ਦੇ ਨਾਲ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਮੈਂ ਸੁਣ ਕੇ ਆਇਆ ਕਿ ਸਤਿਗੁਰੂ ਵਾਜੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾ ਬੁਰਾ। ਨਿਗੁਰੇ ਬੰਦੇ ਦਾ ਨਾਂ ਲੈਣਾ ਵੀ ਬੁਰਾ ਹੈ। ਇਸ ਕਰਕੇ ਨਿਗੁਰੇ ਬੰਦੇ ਦਾ ਜਿਸ ਥਾਂ ਤੇ ਬੈਠਦਾ ਧਰਤੀ ਦੇ ਭ੍ਰਸ਼ਟ ਹੋਣ ਦੇ, ਪੁਰਾਣਾਂ ਦੇ ਅੰਦਰ ਵੀ ਕਥਾ ਹੈ, ਨਾਰਦ ਨੇ ਖੁਦ ਗੁਰੂ ਨਹੀਂ ਸੀ ਧਾਰਨ ਕੀਤਾ ਤੇ ਭਗਵਾਨ ਵਿਸ਼ਨੂੰ ਉਹਦੀ ਮਿੱਟੀ ਪੁੱਟ ਕੇ ਦੂਸਰੇ ਥਾਂ ਸਟਵਾ ਕੇ ਆਉਂਦੇ ਸੀ ਰੋਜ਼ ਜਿੱਥੇ ਸਭਾ ਚ ਬਹਿੰਦਾ ਸੀ। ਤੇ ਇਹ ਗੱਲ ਜਦੋਂ ਨਾਰਦ ਨੂੰ ਕਿਸੇ ਨੇ ਦੱਸੀ ਕਿ ਤੂੰ ਜਿਸ ਥਾਂ ਤੇ ਬੈਠਦਾ ਤੇਰੀ ਮਿੱਟੀ ਪੁੱਟ ਕੇ ਛੱਡੀ ਜਾਂਦੀ ਹੈ, ਕਹਿੰਦੇ ਕਿਵੇਂ ਉਸ ਦਾ ਭਗਵਾਨ ਜੀ ਬਹੁਤ ਪਿਆਰ ਕਰਦੇ ਸੀ, ਕਹਿੰਦੇ ਜਾ ਕੇ ਵੇਖ ਲਈ, ਵੇਖਿਆ ਤਾਂ ਉਹੀ ਗੱਲ ਹੋ ਰਹੀ ਹੈ। ਕਹਿੰਦੇ ਇਹ ਕੀ ਹੋ ਰਿਹਾ? ਕਹਿੰਦੇ ਨਾਰਦ ਨਿਗੁਰਾ ਬੰਦਾ ਜਿੱਥੇ ਬੈਠਦਾ ਧਰਤ ਭ੍ਰਸ਼ਟੀ ਜਾਂਦੀ ਹੈ। ਮਨੁੱਖਾ ਸਰੀਰ ਦੇ ਅੰਦਰ ਇਹ ਨਿਯਮ ਹੈ, ਕੋਈ ਵੀ ਬੰਦਾ ਨਿਗੁਰਾ ਨਾ ਰਹੇ। ਗੁਰਮੰਤਰ ਹੀਣ ਸਜੋ ਪ੍ਰਾਣੀ ਤ੍ਰਿਗੰਧ ਜਨ ਪ੍ਰਸ਼ਨ ਹੈ, ਕੂਕਰੈ ਸੂਕਰੈ ਗਰਦ ਵੈ ਕਾਕੈ ਸਰਪਣੈ ਤੁਲਪਣੈ। ਸੋ ਇਸ ਕਰਕੇ ਭਾਈ ਫਿਰ ਗੁਰੂ ਵੀ ਧਾਰਨ ਕਰਨਾ, ਜੇ ਗੁਰੂ ਕੱਚਾ ਮਿਲ ਗਿਆ ਤਾਂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਕਾਚੇ ਗੁਰ ਤੇ ਮੁਕਤ ਨਾ ਹੋਊਗਾ, ਮੁਕਤੀ ਨਹੀਂ ਹੋਣੀ। ਜੇ ਅਗਿਆਨੀ ਗੁਰੂ ਮਿਲਿਆ ਤਾਂ ਗੁਰੂ ਜਿਨ੍ਹਾਂ ਕਾ ਅੰਧਲਾ, ਸਿੱਖ ਵੀ ਅੰਧੇ ਕਰਮ ਕਰੇ, ਉਹ ਭਾਣੇ ਚੱਲਣ ਆਪਣੇ ਨੇ ਤੇ ਝੂਠੋ ਝੂਠ ਬੋਲਣ ਫੇਰੇ ਹੋਊਗਾ। ਇਸ ਕਰਕੇ ਸਭ ਤੇ ਵੱਡਾ ਕੌਣ ਹੈ? ਪਰਮੇਸ਼ਰ। ਤਾਂ ਫਿਰ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਜਿੰਨੇ ਹੁਣ ਤੱਕ ਅਵਤਾਰ ਹੋਏ ਕੋਈ 16 ਕਲਾਂ, ਭਾਵੇਂ ਉਹ ਵੀ ਉਹਨਾਂ ਦੇ ਆਪਣੇ ਰੂਪ ਨੂੰ ਪਰਮੇਸ਼ਰ ਸੀ, ਕੋਈ ਇਹਦੇ ਵਿੱਚ ਦਵੈਸ ਨਹੀਂ ਸਾਨੂੰ ਕਰਨ ਦੀ ਲੋੜ। ਪਰ ਇਹ ਸੱਚਾਈ ਹੈ ਕਿ ਗੁਰੂ ਨਾਨਕ ਵਰਗਾ ਪਹਿਲਾਂ ਨਾ ਕੋਈ ਅਵਤਾਰ ਆਇਆ ਤੇ ਨਾ ਹੀ ਆ ਸਕਦਾ, ਖੁਦ ਆਪ ਆਇਆ ਸੀ ਪਰਮੇਸ਼ਰ। ਰੋਮ ਰੋਮ ਕੋਟ ਬ੍ਰਹਮੰਡ ਕੋ ਨਿਵਾਸ ਜਾਸ, ਮਾਨ ਸੋਤਾ ਕਰ ਦਰਸ਼ ਦਿਖਾਏ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀਤੇ। ਦਸਵਾਂ ਜਾਮਾ ਪਹਿਰ ਕੇ ਸਤਿਗੁਰੂ ਜੀ ਨੇ ਜੋ ਖੀੜ ਵਰਤਾਈ ਅੰਮ੍ਰਿਤ ਬਾਰੇ ਜੋ ਦੱਸਿਆ, ਤੇ ਅੰਮ੍ਰਿਤ ਦੇ ਅਖਰੀ ਅਰਥ ਕੀ ਨੇ, ਅੰਮ੍ਰਿਤ ਦੀ ਪਰਿਭਾਸ਼ਾ ਕੀ ਹੈ, ਅੰਮ੍ਰਿਤ ਦੀਆਂ ਕਿਸਮਾਂ ਕਿੰਨੀਆਂ ਨੇ, ਤੇ ਅੰਮ੍ਰਿਤ ਛਕਣਾ ਜ਼ਰੂਰੀ ਕਿਉਂ ਹੈ, ਤਾਂ ਬਹੁਤ ਲੰਬੀਆਂ ਕਥਾਵਾਂ ਮੈਂ ਟੂਕ ਮਾਤਰ ਆਪ ਜੀ ਨੇ ਬੇਨਤੀ ਕੀਤੀ ਹੈ। ਤੇ ਅੰਮ੍ਰਿਤ ਦੇ ਅਖਰੀ ਅਰਥ ਹੀ ਦੱਸਦੇ, ਮ੍ਰਿਤ ਨਾ ਮੌਤ ਦਾ ਹੈ। ਤੇ ਐਡਾ ਗੁਰੀ ਲੱਗ ਗਿਆ, ਇਹ ਨਿਖੇਧੀ ਦੇ ਵਿੱਚ ਵਰਤਿਆ ਜਾਂਦਾ ਹੈ, ਗਿਆਨ ਦੀ ਗੁਰੀ ਐਡਾ ਲਾ ਦਿਓ, ਗਿਆਨ ਪੂਰਾ ਨਿਖੇਧੀ ਦੇ ਵਿੱਚ ਲੱਗ ਗਿਆ। ਤੇ ਜਿਸ ਵੇਲੇ ਮ੍ਰਿਤ ਦੇ ਮੂਹਰੇ ਐਡਾ ਲੱਗ ਗਿਆ, ਮ੍ਰਿਤੂ ਤੋਂ ਰਹਿਤ ਕਰਨ ਵਾਲੀ ਸ਼ਕਤੀ ਉਹ ਅੰਮ੍ਰਿਤ ਹੈ। ਉਸ ਪਰਮੇਸ਼ੁਰ ਨੇ ਗੁਰੂ ਸਰੂਪ ਧਾਰਨ ਕਰਕੇ ਔਰ ਫਿਰ ਦਸਵਾਂ ਜਾਮਾ ਧਾਰਨ ਕਰਕੇ ਮਹਾਰਾਜ ਸਾਹਿਬ ਜੀ ਨੇ ਕਿੱਡਾ ਤਰਸ ਕੀਤਾ ਕਿ ਜਿਸ ਵੇਲੇ ਕੋਈ ਅੰਮ੍ਰਿਤ ਪਾਨ ਕਰ ਲੈਂਦਾ ਹੈ, ਉਹਦੇ ਪਿਛਲੇ ਜਨਮਾਂ ਜਨਮਾਤਰਾਂ ਦੇ ਜਿੰਨੇ ਪਾਪ ਜਾਂ ਇਹ ਜਨਮ 'ਚ ਵੀ ਅੰਮ੍ਰਿਤ ਛਕਣ ਤੋਂ ਪਹਿਲਾਂ ਜਿੰਨੇ ਕੀਤੇ, ਸਾਰੇ ਪਾਪ ਉਸ ਦਿਨ ਬਖਸ਼ੇ ਜਾਂਦੇ ਹੈ। ਔਰ ਉਹਨੂੰ ਦੱਸਿਆ ਜਾਂਦਾ ਹੈ ਕਿ ਤੇਰਾ ਗੁਰਮੁਖਾ ਜਨਮ ਨਵਾਂ ਹੋ ਗਿਆ, ਹੁਣ ਨਵੇਂ ਜਨਮ 'ਚ ਕੋਈ ਪਾਪ ਨਹੀਂ ਕਰਨਾ। ਸਤਿਗੁਰੂ ਕਹਿ ਜਨਮ ਹੈ, ਜਿਹੜਾ ਮਾਤਾ ਪਿਤਾ ਦੇ ਘਰ ਜਨਮ ਹੁੰਦਾ ਹੈ ਉਹ ਜਨਮ ਮਰਨ ਬਣਾ ਹੀ ਰੱਖਦਾ, ਜਿਹੜਾ ਗੁਰੂ ਦੇ ਘਰ ਵਿੱਚ ਜਨਮ ਹੁੰਦਾ ਹੈ ਇਹ ਜੰਮਣ ਮਰਨ ਨੂੰ ਮੇਟਣ ਦੀ ਸ਼ਕਤੀ ਹੈ। ਸਤਿਗੁਰੂ ਕਹਿ ਜਨਮ ਹੈ ਗੌਰਵ। ਇੱਕ ਮੁਸਲਮਾਨ ਵੀਰ ਤੇ ਹਿੰਦੁਸਤਾਨ ਦੀ ਧਰਤੀ ਚੋਂ ਮੱਕੇ ਦੀ ਜ਼ਿਆਦਤ ਨਹੀਂ ਜਾਂਦਾ, ਨਾਲ ਉਹਦਾ ਪਿਤਾ ਹੈ, ਅਰਬੀ ਪੜ੍ਹਿਆ, ਵਿਦਵਾਨ ਹੈ, ਪੜ੍ਹਿਆ ਲਿਖਿਆ ਆਦਮੀ ਵਿਦਵਾਨ ਹੈ, ਤੇ ਉੱਥੇ ਜਾ ਕੇ ਜਿੱਥੇ ਮੱਕੇ ਦੀ ਜ਼ਿਆਰਤ ਕਰਦੇ ਹੈ ਤੇ ਉਸ ਥਾਂ ਤੇ ਉਹਨਾਂ ਨੂੰ ਦੋ ਪੁਸਤਕਾਂ, ਕਿਉਂਕਿ ਜਿਹਨੂੰ ਪੜ੍ਹਨ ਦਾ ਸੁਭਾਅ ਹੋਵੇ ਲਾਇਬ੍ਰੇਰੀ ਜਾਂਦਾ ਕੁਛ ਨਾ ਖੋਜਦਾ ਰਹਿੰਦਾ, ਤੇ ਉੱਥੇ ਜਾ ਕੇ ਉਹਨਾਂ ਨੂੰ ਦੋ ਗ੍ਰੰਥ ਪ੍ਰਾਪਤ ਲੱਭੇ ਤੇ ਇੱਕ ਦਾ ਨਾਂ ਸੀ ਫੱਕਰ ਬਾਬਾ ਨਾਨਕ ਤੇ ਦੂਸਰਾ ਤੇ ਤਾਰੀਖ ਅਰਬ। ਪਹਿਲੇ ਦਿਨ ਉਦੋਂ ਮੇਰੀ ਯਾਦ ਨਹੀਂ ਆਇਆ ਸ਼ਾਇਦ, ਹੁਣ ਸਿਮਰਤੀ ਜਾ ਗਿਆ ਕੋਈ, ਦੂਸਰੇ ਗ੍ਰੰਥ ਦਾ ਤਾਰੀਖ ਅਰਬ। ਇਹ ਦੋ ਗ੍ਰੰਥ ਉਹਨਾਂ ਪਿਓ ਪੁੱਤਾਂ ਨੇ ਚੰਗੀ ਤਰ੍ਹਾਂ ਪੜ੍ਹੇ, ਤੁਸੀਂ ਯਕੀਨ ਕਰਿਓ ਕਿ ਉਹ ਜਿਹੜੀਆਂ ਸਾਖੀਆਂ ਨੇ, ਸਾਡੇ ਇਤਿਹਾਸ ਵਿੱਚ ਇੱਕ ਵੀ ਸਾਖੀ ਨਹੀਂ ਆਈ ਜਿਹੜੀ ਉੱਥੇ ਮੱਕੇ ਦੇ ਇਤਿਹਾਸ ਲਿਖੀ ਹੋਈ ਹੈ। ਉਸ ਦੇ ਵਿੱਚ ਇਹ ਵੀ ਲਿਖਿਆ ਕਿ ਮੱਕਾ ਘੁੰਮਿਆ ਤੇ ਉਹ ਲੇਖਕ ਕਹਿੰਦਾ
ਕਿ ਮੈਂ ਉਸ ਵੇਲੇ ਜਦੋਂ ਕਾਜੀ ਰੁਕਨਦੀਨ ਦੇ ਨਾਲ ਬਾਬੇ ਨਾਨਕ ਦੀ ਗੋਸ਼ਟ ਹੋਈ ਹੈ ਅਤੇ ਮੈਂ ਕੋਲ ਬਹਿ ਕੇ ਵੇਖਿਆ ਅਤੇ ਉੱਥੋਂ ਇਹ ਜੀਵਨ 'ਤੇ ਪ੍ਰਭਾਵਿਤ ਹੋ ਕੇ ਮੈਂ ਗੁਰੂ ਨਾਨਕ ਦਾ ਸਿੱਖ ਬਣਿਆ। ਮੁਸਲਮਾਨ ਸਿੱਖ ਬਣੇ ਕਈ, ਔਰ ਕਾਜੀ ਰੁਕਨਦੀਨ ਤਾਂ ਗੁਰੂ ਨਾਨਕ ਦਾ ਉਹ ਸਿੱਖ ਬਣਿਆ ਜਿਸਨੇ ਗੁਰੂ ਨਾਨਕ ਦੇ ਸਿਧਾਂਤਾਂ 'ਤੇ ਚੱਲ ਕੇ ਸ਼ਹਾਦਤ ਦਿੱਤੀ, ਸ਼ਹੀਦ ਹੋਇਆ ਉਹ। ਕਾਜੀ ਰੁਕਨਦੀਨ ਵੀ ਸਾਡਾ ਆਪਣਾ ਸਿੱਖ ਭਰਾ ਬਣਿਆ ਅਤੇ ਸ਼ਹੀਦ ਹੋਇਆ ਗੁਰੂ ਨਾਨਕ ਦੇ ਸਿਧਾਂਤਾਂ 'ਤੇ। ਉਹਦੇ ਵਿੱਚ ਮੈਂ ਜਿਹੜੀ ਅੰਮ੍ਰਿਤ ਦੀ ਗੱਲ ਕਰਨ ਲੱਗਿਆ, ਉਹਨੇ ਪੜ੍ਹ ਕੇ ਵਿਚਾਰ ਕੇ ਮਦੀਨੇ ਵੀ ਗਏ, ਵਾਪਸ ਆਇਆ ਆਪਣੇ ਪਿਓ ਨੂੰ ਕਹਿਣ ਲੱਗਿਆ, ਪਿਤਾ ਜੀ ਭਈ ਦੇਖੋ ਬਾਤ ਇਹ ਹੈ ਵੀ ਮੱਕੇ ਵਿੱਚ ਆ ਕੇ ਮੈਂ ਗੁਰੂ ਨਾਨਕ ਦੀ ਐਡੀ ਸ਼ੋਭਾ ਸੁਣੀ ਹੈ ਤਾਂ ਹੁਣ ਮੈਂ ਆਪਣਾ ਇਸਲਾਮ ਧਰਮ ਬਦਲ ਕੇ ਮੈਂ ਸਿੱਖ ਧਰਮ ਧਾਰਨ ਕਰਨ ਲੱਗਾ ਅਤੇ ਸਭ ਤੋਂ ਵੱਡਾ ਦੁਨੀਆਂ 'ਚ ਅਗਰ ਕੋਈ ਧਰਮ ਹੈ ਤਾਂ ਸਿੱਖ ਧਰਮ ਹੈ। ਉਹਨੇ ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਕੇ ਉਹ ਮੁਸਲਮਾਨ ਵੀਰ ਇੱਕ ਅੱਬਲ ਦਰਜੇ ਦਾ ਪ੍ਰਚਾਰਕ ਬਣਿਆ, ਪ੍ਰਿਥੀਪਾਲ ਸਿੰਘ ਉਹਦਾ ਸ਼ਾਇਦ ਸੈਯਦ ਪ੍ਰਿਥੀਪਾਲ ਇਹੋ ਜਿਹਾ ਨਾਂ ਸੀ ਉਹਦਾ, ਨਾਂ ਦੱਸਣ 'ਚ ਮਿਸਟੇਕ ਹੋ ਸਕਦੀ ਮੇਰੇ ਤੋਂ ਬਾਅਦ, ਪ੍ਰਿਥੀਪਾਲ ਸਿੰਘ ਸੈਯਦ ਪ੍ਰਿਥੀਪਾਲ ਸਿੰਘ। ਉਹਨੂੰ ਕਿਸੇ ਤੂੰ ਸੈਯਦ ਕਿਉਂ ਕਹਿਣਾ, ਉਹ ਕਹਿੰਦੇ ਜੀ ਮੈਂ ਆਪਣਾ ਲਾਸਟ ਨੇਮ ਉਹ ਰੱਖਣਾ ਤਾਂ ਕਿ ਪਤਾ ਲੱਗੇ ਕਿ ਸਾਡੀ ਕੁੱਲ ਅਤੇ ਮੁਸਲਮਾਨਾਂ ਤੋਂ ਬਦਲ ਕੇ ਅਸੀਂ ਸਿੱਖ ਬਣੇ, ਇਹ ਅਸੀਂ ਨਾਲ ਹੀ ਰੱਖਣੀ ਹੈ ਸਈਅਦ। ਇਸ ਕਰਕੇ ਭਾਈ ਅੰਮ੍ਰਿਤ ਪੀਵੋ ਸਦਾ ਚੇਤੇ, ਅੰਮ੍ਰਿਤ ਛਕੋ ਤਿਆਰ ਪਹੁੰਚਾਓ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਣਾ ਅਤੇ ਅੰਮ੍ਰਿਤ ਦੇ ਉੱਪਰ ਪ੍ਰਥਾਏ ਅਤੇ ਕੁਝ ਅਹਿਮ ਵਿਚਾਰਾਂ ਅਤੇ ਜਿਹੜੀਆਂ ਅਕਾਲ ਤਖਤ ਸਾਹਿਬ ਅਤੇ ਪੰਜੇ ਤਖਤਾਂ ਦਾ ਸਿੰਘ ਸਾਹਿਬਾਨਾਂ ਦਾ ਫੈਸਲਾ ਹੋਇਆ ਔਰ ਜਿਹੜੀ ਲਿਖਤ ਬਣੀ ਉਹ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਪੂਰਾ ਉਤਾਰਾ ਹੋ ਗਿਆ। ਅਤੇ ਹੁਣ ਤਾਂ ਕਿਉਂਕਿ ਇੱਕ ਇੱਕ ਅੱਖਰ 'ਤੇ ਮੇਰਾ ਬੜਾ ਟਾਈਮ ਲੱਗਦਾ ਰਿਹਾ, ਅੱਖਰ ਇਸ ਕਿਸਮ ਦੇ ਨੇ ਜਿਹੜਾ ਉਹ ਸਮਝਣੇ ਔਰ ਉਹਨਾਂ ਨੂੰ ਸਹੀ ਰੂਪ ਦੇ 'ਚ ਲਿਖਣਾ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਸੀ ਕਿਉਂਕਿ ਕਾਗਜ਼ ਬਹੁਤ ਜ਼ਿਆਦਾ ਪੁਰਾਣੇ ਦੇ ਵਿੱਚੋਂ ਉਤਾਰਾ ਹੈ ਅਤੇ ਉਹਦੇ 'ਚ ਬੜੀਆਂ ਅਹਿਮ ਗੱਲਾਂ ਮਿਲਦੀਆਂ। ਉੱਥੇ ਅੰਮ੍ਰਿਤ ਛਕਾਉਣ ਦੀ ਵਿਧੀ ਵੀ ਲਿਖੀ ਹੈ ਨਾਲ ਅਤੇ ਅੰਮ੍ਰਿਤ ਦੀ ਮਹਾਨਤਾ ਵੀ ਲਿਖੀ ਹੈ, ਉੱਥੇ ਉਸ ਵੇਲੇ ਦੀਆਂ ਤਾਰੀਖਾਂ ਲਿਖੀਆਂ, ਅਕਾਲ ਤਖਤ ਸਾਹਿਬ ਦੀ ਮੋਹਰ ਲੱਗੀ ਹੋਈ ਹੈ ਔਰ ਉਹਦੇ 'ਚ ਮੂਲ ਮੰਤਰ ਵੀ ਸੰਪੂਰਨ ਜਪਜੀ ਦੀ ਪਹਿਲੀ ਘੋੜੀ ਲਿਖੀ ਹੋਈ ਹੈ ਨਾਨਕ ਗੋਸ਼ ਦੀ ਸਰਤ ਅਤੇ ਗੁਰੂ ਕਿਰਪਾ ਕਰੇ ਅਤੇ ਅੰਮ੍ਰਿਤ ਪੀਵੋ ਸਦਾ ਚੇਤੇ, ਪੀਵੋ ਔਰ ਖੰਡ ਤਾਰ ਹੋਏ ਜਨਮ ਸੁਹੇਲਾ। ਅਤੇ ਹੁਣ ਰਹਿ ਗਏ ਪਿੰਡ 4, ਇਹਦੇ ਵਿੱਚ ਹੁਣ ਆਪਾਂ ਦੂਸਰੀ ਗੱਲ ਵੀ ਕਰ ਲਈਏ। ਪਿੱਛੇ ਬੇਨਤੀ ਕੀਤੀ ਸੀ ਵੀ ਜਿਹੜਾ ਕੈਂਸਰ ਦੀ ਭਿਆਨਕ ਬਿਮਾਰੀ ਹੈ ਇਹ ਰਸੋਈ ਤੋਂ ਸ਼ੁਰੂ ਹੁੰਦੀ ਹੈ, ਹੁਣ ਕਿੰਨਿਆਂ ਕਿੰਨਿਆਂ ਅਮਲ ਕੀਤਾ ਬੀਬੀਆਂ ਨੇ ਜਾਂ ਤੁਸੀਂ ਵੀ ਬੀਬੀਆਂ ਨੂੰ ਸਹਿਯੋਗ ਦਿਓ। ਨਿੰਬੂ ਤਾਂ ਬਾਹਲੇ ਮਹਿੰਗੇ ਨਹੀਂ ਹੈ ਗੁਰੂ ਪਿਆਰੇ, ਉਹ ਬਹੁਤ ਸਸਤੇ ਹੈ ਅਤੇ ਬੜੀਆਂ ਬੜੀਆਂ ਜ਼ਹਿਰਾਂ ਪੀਣ ਵਾਸਤੇ ਕੋਕ ਵਰਗੀਆਂ ਜ਼ਹਿਰਾਂ ਵੀ ਜੇ ਪੀ ਲਿਓ ਨਿਆਣਿਆਂ ਨੂੰ ਦਿੰਦੇ ਹੋ, ਇਹਦੇ 'ਚ ਤਾਂ ਹੈ ਹੀ ਕੁਛ ਨਹੀਂ, ਕਿਤੇ ਐਂ ਕਰਿਓ ਦੰਦ ਟੁੱਟ ਜਾਏ ਨਾ ਤੁਹਾਡਾ ਦੰਦ, ਉਹਨੂੰ ਸੰਭਾਲ ਕੇ ਰੱਖਿਓ, ਕੋਕ ਦੀ ਬੋਤਲ 'ਚ ਛੱਡ ਦਿਓ, ਫਿਰ ਤੁਹਾਨੂੰ ਕੋਕ ਦੀ ਬੋਤਲ 'ਚ ਪਿਆ ਦੰਦ ਦੱਸੂਗਾ ਵੀ ਇਹ ਚੀਜ਼ ਕੀ ਹੈ ਜਿਹੜੀ ਬੋਤਲ 'ਚ ਪਈ ਹੈ, ਦੰਦ ਨਹੀਂ ਲੱਭਣਾ 24 ਘੰਟੇ ਬਾਅਦ ਵੀ ਗਿਆ ਕਦੇ ਨੂੰ, ਅਤੇ ਅੰਦਰ ਤਾਂ ਬਹੁਤ ਨਾਜ਼ੁਕ ਹੈ। ਇਸ ਕਰਕੇ ਵੀ ਨਿੰਬੂ ਰਚੋੜ ਕੇ ਉਹ ਜਿਹੜਾ ਦੱਸਿਆ ਸੀ ਭਾਂਡੇ ਧੋ ਅਤੇ ਉਦੋਂ ਬਾਅਦ ਉਹਨਾਂ ਨੂੰ ਪੂਰੇ ਗਰਮ ਪਾਣੀ ਨਾਲ ਧੋ ਕੇ ਅਤੇ ਜਿਹੜੇ ਟਿਸ਼ੂ ਪੇਪਰ ਉਹਦੇ ਨਾਲ ਸਾਫ਼ ਕਰਕੇ ਸੁਕਾ ਕੇ ਰੱਖ ਲਏ ਜਿਵੇਂ ਸਵਾਹ ਦੇ ਨਵਾਂ ਕੇ ਰੱਖਦੇ ਸੀ, ਇਹ ਪਿੱਛੇ ਬੇਨਤੀ ਕੀਤੀ ਸੀ। ਹੁਣ ਦੂਸਰੀ ਬਾਤ ਹੈ ਵੀ ਪਰਮੇਸ਼ਰ ਨੇ ਬਹੁਤ ਵਡਮੁੱਲੇ ਪਦਾਰਥ ਦਿੱਤੇ ਆ ਸਾਡੇ ਵਿੱਚ, ਤਕਰੀਬਨ ਬਹੁਤ ਸਾਰੇ ਲੋਕ ਉਹ ਨੇ ਜਿਹੜੇ ਕਹਿੰਦੇ ਆ ਜੀ ਮੈਨੂੰ ਬਲੱਡ ਪ੍ਰੈਸ਼ਰ ਰਹਿੰਦਾ, ਕਿਸੇ ਨੂੰ ਹਾਈ ਕਿਸੇ ਨੂੰ ਲੋ, ਕੁਛ ਐਸੇ ਜਿਹੜੇ ਕਹਿੰਦੇ ਜੀ ਕਬਜ਼ ਬੜੀ ਰਹਿੰਦੀ ਹੈ, ਇਹ ਕਿਰਿਆ ਰੋਗ ਹੈ ਕਰਮ ਰੋਗ ਨਹੀਂ ਹੈ। ਮੈਨੂੰ ਖੁਦ ਕਬਜ਼ ਰਹਿੰਦੀ ਸੀ ਜਦੋਂ ਮੇਰੀ ਕਿਰਿਆ ਠੀਕ ਨਹੀਂ ਸੀ, ਜਦੋਂ ਮੈਨੂੰ ਵੈਦ ਮਿਲੇ ਉਹਨੂੰ ਦੱਸਿਆ ਤੇ ਕਬਜ਼ ਨੇੜੇ ਨਹੀਂ, ਮੈਨੂੰ ਖੁਦ ਨੂੰ ਬਲੱਡ ਪ੍ਰੈਸ਼ਰ ਸੀ ਤੇ ਕੋਈ ਬਲੱਡ ਪ੍ਰੈਸ਼ਰ ਨਹੀਂ ਰਿਹਾ, ਕੋਈ ਸ਼ੂਗਰ ਨਹੀਂ। ਇੱਕ ਛੋਟੀ ਜਿਹੀ ਦਵਾਈ ਐਸੀ ਜਿਹੜੀ ਰੱਬ ਨੇ ਪੈਦਾ ਕੀਤੀ ਹੈ, 3 ਚੀਜ਼ਾਂ ਪੈਦਾ ਕੀਤੀਆਂ, ਸਾਡਾ ਸਰੀਰ 3 ਦਾ ਬਣਿਆ ਹੋਇਆ, ਵਾਏ ਪਿੱਤ ਕਫ, ਇਹ ਜਿਹੜੀਆਂ 3ਾਂ 'ਚੋਂ ਇੱਕ ਵਿਗੜ ਜਾਏ ਸੈਂਕੜੇ ਬਿਮਾਰੀਆਂ ਉਹਦੇ ਨਾਲ ਜਾਂਦੀਆਂ। ਵਾਏ ਪਿੱਤ ਕਫ ਦੇ ਵਿੱਚੋਂ ਵਾਏ ਵਿਗੜ ਜਾਏ, ਪਿੱਤ ਵਿਗੜ ਜਾਏ, ਕਫ ਵਿਗੜ ਜਾਏ, ਉਹਨਾਂ ਦਾ ਬੈਲੈਂਸ ਰੱਖਣ ਦੇ ਲਈ, ਉਹਨਾਂ ਦੀ ਸਮ ਅਵਸਥਾ ਰੱਖਣ ਦੇ ਲਈ ਪਰਮਾਤਮਾ ਨੇ ਅਵਲਾ ਬਿਹੇੜਾ ਅਤੇ ਹਰੜ ਬਣਾਈਆਂ। ਇਹਨਾਂ 3ਾਂ ਨੂੰ
एक दो ते चार वन टू फोर दी रेशो दे नाल एक हिस्सा हरण दो हिस्से बेड़ा चार हिस्सा आवला ए रेशो है। जिमें मकान बनाउण लगे सीमेंट रेता एक जारी पाई दा हुंदा फर्क हुंदा बजरी किन्नी पाउणी है रेता किन्ना पाउणा है ए इहनूं इस तरह बनाउणा ते नहीं भाई रामदेव दा मैं इस करके नहीं कहता कि कहे हाँ रामदेव ना लिहाज होगी जो चीजा बेचने लग गया मैं घट ना लैंना पर होर तरीफला वधिया है पर वधिया बनाओ मैं तो आप बना मैं रामदेव वाला नहीं करना मैं आप बना तो औले आम मिल जाते हैं तुम उन्होंने गिटका कढ़ो तो सुकाओ सुका के कुट के आप बनाओ कुट हरला लो बेड़ा लो क्योंकि उबालते हैं जिन्हें भी मैं इन्होंने बड़े बड़े फार्मेसियां जाके देखे ये किवें बनाते हो जी तुम आखिर जी असं इन्हों दो चार क्वंटल कट्ठिया पानी के एक बार उबालते हैं तो गिड़का लैदा हो जाए मैं कहा जी रंग ला दते फिर तो वह सारा असर तो पानी च भेज दता तो बाकी जोड़ा बचा वो लोगों को दे दो नहीं वह असर में ही रहना चाहिए। तिरफले का एक चमचा रोल तरीका की है लैन का गर्मी हो सर्दी हो गर्म पानी के जो सौन लगे सारा दिन जो कुछ खाधा गया मैं कहना कि गलती पीजा खाधा गया जा खिला दिता किसी ने मैं भी खिला दें कई बार तो चमचा उधर भर के लईदा तो बस वह पीजे का अलाद रात रात आप ही तिरफले कर दें इस करके गलत चीज़ा भी कई बार खाधिया जा सारे जिंदगी वैद ही कहें महापुरख के रोटी का नागा पै जाए कोई हर्ज नहीं लेकिन तिरफले का नागा नहीं पैना चाहिए ना ब्लड प्रैशर रहेगा किन्ने मरीजों का इलाज ब्लड प्रैशर का तिरफले ना होया तो ना कब्ज रहेगी कुछ समय तो बाद और ना शुगर होएगी तिरफला जरा शुरू तो खाएगा जे 12 साल लगातार बिना नागा तिरफला खा लोगे तो निगाह थोड़ी ना बधे तो मैनू अलाभा दे दो भी जी गलत गया बैल दिख लिखा है मैं सन 1982 एनक लगी सी ते उदो बाद निगाह उम्र के ना घटनी चाहिए पर निगाह बढ़ती गई है हूँ तक हूँ तो बाद घट भी जाए मैं हर कसोग नहीं रहा हूँ पर वधी हूँ तक आ लास्ट बारी भी जो इतने मैं करा के गया मेरा एनक का डॉक्टर इतने है टोरंटो के वह पुछता बाबा की करता उन्हें मैं की करता उन्हें मैं हलवो ना कथा करता हलता छिड़ा अगे तेरी निगाह वधी होंगी हर बारी मैं कहा तेरी भी बढ़ जूगी अगे किमें मैं कहा तिरफला खाया कर अगे वह की होंगे मैं औला बेड़ा हरट भी घा फूस जाएगा ये डॉक्टर ये गलत घट पसंद मेरे अपने प्रैक्टिकल किया हो तो दस रहा उस तो बाद जिड़िया तीन एंटीबायोटिक अगले बुधवार उन्होंने गल करा जी रब ने बना के दी एंटीबायोटिक खाओगे नुकसान करती है डॉक्टर वाली रब वाली खाओगे फायदा करेगी गुरु कृपा करे आओ समा हो गया ये सतगुरु महाराज साहब बख्शे कर इन्ना के ये भी ना रखे ना 10 मिनट का क्या करो कहने कहते बुधवार को यह भी थोड़ा पीरियड रखा करो गुरु कृपा करे योजनाए सुनाए हे गोविंद हे गोपाल हे दयाल प्राणनाथ अनाथ सखे दीन दर्द द्वार हे समरथ अगम पूरन होए मयाकार अंध कूप महाप्रया आई प्रभ शरणागति कृपा नित दयाल एक अखर हर मन वस्त्र नानक होत निहाल